14 गाते नाते ते टप दे ना बड़े हां लाहौर भी मैसी सिताई जलाल दुकान करी अच्छा दिल्ली दरवाजे दा अंदर दिल्ली दरवाजे हां जदो लाहौरिया ने 14 गाते ना बड़ा नचना टपना मार गाने बजाने थड़े अग बाल ली तन ते हाय बे छड़े ता ने जी कुड़ियां रह गई पीछे बहुत हां जी छड़े ता ने जी बड़े गए ए देख लो नचंदे हो ए नचंदे ए नचंदे हार प्याबा बारछ पाबर अंत कोई ना बारछ पा अच्छा एनी बारछ पाबे जदो गोली चल गया थी पिंड नु नठले भी छाने सारे एक बाद ना पहाड़ मा बढ़ दे मैं नेरा हो जाना ते फे नी मार खांदे अच्छा पर सारे सामने फेरो 32-33 बड़े गए अच्छा 32-33 बंदे बड़े गए बंदे भी जनानियां भी अच्छा छाने बंदे भी जनानियां 32-33 पछाने होर तां तैयार कोई नहीं था पत्थर बहुत था पत्थर नाल रोक देते जी भी छाने साढ़े एक बार पहाड़ में पड़ जाए असि सोचते भी 12 बज गए भी हुण किधर नु निकली है अग पिंड नु लगी भी है पिंड नु अग लाती सी अग लाती भी छप्पर ते ना छप्पर मूरे छप्पर पैदे अग लाती पिंड नु ते एक दी मां ने हाथ बन्ने इस तरह छैनी दो हाथ बढ़ते दो और कहना मां देखनी है मैं क्या मां तू कहना देखनी है तो नेरे में पता कुछ नहीं लगता जंगल है नेरे में क्या पता लगता है तो साड़ी नाल हो ही तो बहुत भैड़ी है बेसाब भैड़ी हुई है पर जेड़ा तेजे खां सिख था ना उन्हें दो दफे ज्यादा रोकया दो दफा रोकया भी इस पिंड ना निकल जा तू फटाफट घोड़ी लेके अच्छा घोड़ी लेके पीछे मुड़ गया तेजा अपने प्यो नु आख्या बापू कहना नहीं मने नहीं उठे जा गए फिर असी कठे हुए बहुत फिर कटे हो गए फिर सनाना पिंड है गाज अच्छा टप गए उस सनाने पिंड फिर सारा काफला हो गया 70,000 का फिर असि इन्हों सरदार ऐसे पासे जो पैंदे रहे फिर उन्होंने असी बारी नहीं पैनती फिर होया साड़ी नाल धोखा धोखा होया साढ़ा एक मौजवी ने धोखा कर दिया फिर कप कप के फिर तोड़ तोड़ के काफला ना जनानिया ने बच्चे पत्थर मंगन नदी में छिड़ते जो हड़ हड़ के चले गए बच्चे इन्ना बच्चा छिटिया ना बस इन्ना पानी चढ़ा नदियों में बच्चा छिटा बच्चा हट गया फिर असि उत आए बहुत बड़ा बाग था बामण का बाग था अच्छा अंबा का अच्छा अंब है नहीं तो उस मौसम ते फिर मरन लगे भुखे फिर जिन्ना भी बड़े बड़े अंब थे ना फिर बाग बहुत बड़ा था फिर बाग पत्ते तोड़ तोड़ के ना थी तिना महीनों में सब खा ले शक भी खा लिया तार तार के सी शक भी खा लिया 3 महीने के बिच सानू एक पोरा ना मिलिया एक खूह का पानी था उदे बिच मना दी जहर छिड़की उन्होंने जेड़ा घुट पानी पीवा सोचता अच्छी टोआ पट्टी इस तरह हथा नाल कई कुआर आए जी तो चार चार लातां भी चिड़ देनियाँ तो अपनी मिट्टी पा देनी दूए दिन कुत्ते खिची देते दूए दिन कुत्ते खिची दे 3 महीने रहे 3 महीनों बाद फिर सारा काफिला कढ लिया बाहर भी तुसी चुंगियां की सफाई करनी है अच्छा जनानियां एक लाख ते बंदे एक लाख अच्छा असी गए अज धोपां पर जोड़ियां भी बस अज खत्म है सौदा अज नहीं हूँ खत्म हो गया तो सौदा पंजाबी लहर वेख रहे सारे ही श्रोतियों को बहुत सारा सलाम ते प्यार भरी सत श्री अकाल मैं तुहाडा वीर भुपिंदर सिंह लवली और जिस तरह आप सब जानते हो कि असी दोवां पंजाबां दे विच चाहे वह पंजाबी जिथे भी बैठे ने इन्हां बजुर्गों राही आपस दे विच एक पुरानी प्रीत पुरानी सांझ दे उपर एक गल करी दी है और इसे गल नूं लै करके इस वेले असी मौजूद हाँ लाहौर शहर दे एक पिंड दे विच
अमूमन तो हूँ लाहौर शहर के इर्द गिर्द जिन्हें भी पिंड ने वो भी शहर के शामिल हो चुके हैं। सो बड़ी एक मुश्किल भी पेश आती है इन छोटे छोटे टाउनस के बजुर्गों लभण की। लेकिन अज सू सा बैठे ने एक बुजुर्ग सुहाओ इन गलबात की सांझ करते हैं। बाबा जी की हाल चाल ने? शुक्र अल्लाह का, ठीक ठाक हो? बिल्कुल ठीक हो। बाबा जी ना की ता? हाजी सदरदीन। हाजी सदरदीन, हाँ जी। तुहाडे वालद साहब का? अल्लाह दिया। अल्लाह दिया, हाँ जी। दादे का नाम याद है? हाँ जी। दादे का नाम याद है? दादे का, आहो, दादे का नाम था दलेलू। दलेलू, हाँ। अच्छा अच्छा बुजुर्गो, आपां इस वेले जिथे बैठे हैं, हाँ, पिंड का की नाम? साधोगी। साधोगी, साधोगी। जिला लाहौर? जिला लाहौर है। एक साधोगी गुजराला है ना। अच्छा, ये साधोगी लाहौर है। लाहौर, लाहौर, ठीक हो गया। हाँ जी। ते ਤੁਸੀਂ ਇੱਥੋਂ ਦੇ ਵਸਿੰਦੇ ਹੋ ਕਿ ਉਧਰੋਂ ਆਏ ਹੋ? ਉਧਰੋਂ ਆਏ, ਅੰਬਾਲੇ ਜ਼ਿਲ੍ਹੇ ਤੋਂ। ਅੰਬਾਲੇ ਜ਼ਿਲ੍ਹੇ ਤੋਂ? ਅੰਬਾਲੇ ਜ਼ਿਲ੍ਹੇ। ਪਿੰਡ ਤੁਹਾਡਾ ਕਿਹੜਾ ਸੀ? ਪਿੰਡ ਹਰੀਪੁਰ ਨਾਮਪੁਰਾ ਕਹਿੰਦੇ ਸੀ, ਨਾਲ ਹਰੀਪੁਰ ਸੀ ਸਿੱਖਾਂ ਦਾ। ਹਰੀਪੁਰ, ਹਾਂ, ਸਰਦਾਰਾਂ ਦਾ ਉਹਨਾਂ ਦਾ, ਜਿੰਨਾ ਦੂਰ ਹਲੂਗੀ ਹੈ। ਅੱਛਾ, ਐਂ ਸਾਹਮਣੇ ਨਦੀ ਪਾਣੀ ਵਗਦਾ ਤਾਂ ਪਹਾੜ ਦਾ। ਅੱਛਾ, ਨਦੀ 'ਚ ਪਾਰ ਹੋ ਤੇ ਵਾਰ ਸੀ। ਅੱਛਾ, ਉਹਨਾਂ ਦੇ ਵੀ ਘਰ ਬਾਬਾ ਸੀ ਤੇ ਸਾਡੇ 60 ਘਰ ਸੀ ਮੁਸਲਮਾਨ। ਹਾਂ, ਮੁਸਲਮਾਨਾਂ ਦੇ ਪਿੰਡ ਅਲਹਿਦਾ ਸੀ ਤੇ ਜਿਹੜੇ ਸਰਦਾਰ ਸੀ ਉਹਨਾਂ ਦੇ ਪਿੰਡ ਅਲਹਿਦਾ ਅਲਹਿਦਾ। ਅੱਛਾ, ਇਸ ਵੇਲੇ ਤੁਹਾਡੀ ਉਮਰ ਕਿੰਨੀ ਹੈਗੀ? ਇਸ ਵੇਲੇ, ਆਹੋ, ਇਸ ਵੇਲੇ 86 ਸਾਲ ਦੀ ਉਮਰ ਹੋ ਗਈ। 86 ਸਾਲ ਦੀ, ਯਾਨੀ ਕਿ ਜਦੋਂ ਵੰਡ ਹੋਈ ਹੈ, ਬਟਵਾਰਾ ਹੋਇਆ ਵਾ, ਉਦੋਂ ਤੁਹਾਡੀ ਕੋਈ 13-14 ਸਾਲ? ਹਾਂ, 13-14 ਸਾਲ ਦੀ। ਠੀਕ ਹੋ ਗਿਆ। ਅੱਛਾ, ਜਿਹੜਾ ਤੁਹਾਡਾ ਪਿੰਡ ਸੀ ਉੱਥੇ, ਹਾਂਜੀ, ਹਰੀਪੁਰ, ਤੇ ਦੂਸਰਾ ਕੀ ਦੱਸਿਆ ਨਾ? ਨਹੀਂ, ਹਰੀਪੁਰ ਤਾਂ ਉਹਨਾਂ ਦਾ ਬਾਦਾ ਹਨਾਪੁਰਾ ਕਹਿੰਦੇ ਤੇ। ਹਰਨਾਮਪੁਰਾ ਉਹ ਕਹਿ ਰਲਾ ਦਿੰਦੇ ਤੇ, ਹਰੀਪੁਰ ਹਰਨਾਮਪੁਰਾ। ਅੱਛਾ, ਹਰੀਪੁਰ ਤੇ ਹਰਨਾਮਪੁਰਾ, ਹਾਂ। ਮਿਆਨ ਦੇ ਵਿੱਚ ਤੁਹਾਡੇ, ਤੁਸੀਂ ਕੀ ਦੱਸਿਆ, ਨਹਿਰ ਸੀਗੀ? ਨਹਿਰ ਨਹੀਂ ਸੀ, ਪਹਾੜ ਦੀ ਜਿਹੜੀ ਅਸੀਂ ਨਦੀ ਕਹਿੰਦੇ ਤੇ, ਨਦੀ ਨਦੀ ਜਿਹੜੇ ਜਿਕਣੇ ਦਰਿਆ ਨਹੀਂ ਵਗਦੇ, ਆਹੋ, ਪਹਾੜ ਦਾ ਜਦੋਂ ਬਾਰਿਸ਼ਾਂ ਪੈਂਦੀਆਂ, ਬਹੁਤ ਬਾਰਿਸ਼ ਪੈਂਦੀ ਸੀ, ਬੇਅੰਤ ਬਰਾਨਾ ਇਲਾਕਾ, ਬਰਾਨਾ ਇਲਾਕਾ, ਬਰਾਨਾ ਇਲਾਕਾ ਸੀ ਤੇ ਪਾਣੀ ਬੇਸਾਬ ਜ਼ੋਰ ਦਾ ਛੁੱਟਦਾ ਸੀ। ਅੱਛਾ, ਜਿਹੜਾ ਹਰਨਾਮਪੁਰਾ ਸੀਗਾ, ਇਹਦੇ ਲਾਗੇ ਲਾਗੇ ਪਿੰਡਾਂ ਦੇ ਨਾਮ ਪਤਾ ਕੀ ਸੀਗੇ? ਹਾਂਜੀ, ਦੱਸੋ। ਹਰੀਪੁਰ, ਹਰੀਪੁਰ, ਹਰਨਾਮ ਤੇ ਮੀਆਂਪੁਰ, ਮੀਆਂਪੁਰ, ਮੀਆਂਪੁਰ ਤੇ ਖੇੜੀ, ਖੇੜੀ, ਹਿਰਦਾਪੁਰ, ਹਿਰਦਾਪੁਰ, ਫਰਕਾਲੀ, ਫਰਕਾਲੀ, ਤੇ ਬਿੰਦਰਖ, ਬਿੰਦਰਖ, ਬਿੰਦਰਖ। ਅੱਛਾ, ਤੇ ਜੇ ਗੁਜਰਾਂ ਦੇ ਪਿੰਡ ਪੁੱਛਣੇ ਹੋ ਕੇ ਪੁੱਛ, ਦੱਸੋ ਦੱਸੋ। ਗੁਜਰਾਂ ਦੇ ਪਿੰਡ, ਸਾਡਾ ਪਿੰਡ ਆ ਨਾਮਪੁਰਾ, ਹੈਂਜੀ, ਦੁੱਲੂਆਂ, ਦੁੱਲੂਆਂ, ਖਤਰੀ, ਖਤਰੀ, ਬੂਰਾਣਾ, ਅੱਛਾ, ਟੱਪਰੀਆਂ, ਅੱਛਾ, ਦੂਆ ਟੱਪਰੀਆਂ, ਸਹੀ, ਤੇ ਗੁਰਥੜੀ, ਤੇ ਛੜੀ ਮਾਦਰਾ, ਅੱਛਾ, ਤੇ ਇੱਧਰ ਬੜੀਆਂ, ਤਿੰਨ ਬੜੀਆਂ, ਬੜੀਆਂ ਤਿੰਨ ਤੀਆਂ, ਹੈਂਜੀ, ਤੇ ਕੁਦਸਪੁਰ ਤੇ ਭੱਦਲ, ਹੈਂਜੀ, ਇਹ ਇਹ ਜਿਹੜੇ ਪਿੰਡ ਤੇ ਆ, ਇੱਧਰ ਫਤਿਹਪੁਰ ਤਿੰਨ, ਫਤਿਹਪੁਰ ਨਨਕਾਣੇ ਬੈਠੇ, ਫਤਿਹਪੁਰੀਏ, ਲੈਣਾ ਦਸ ਕੋਟ ਬੈਠੇ ਹੋ, ਫਤਿਹਪੁਰੀਏ, ਇਹ ਤਿੰਨ ਪਿੰਡ ਇਹ ਸੀ। ਤੇ ਹੋਰ ਜਿਹੜੀ ਰਿਸ਼ਤੇਦਾਰੀਆਂ ਉਹ ਤਾਂ ਰਿਆਸਤਾਂ ਮਾ ਹੈ ਇੰਤੀਆਂ ਦੂਰ ਦੀਆਂ। ਅੱਛਾ, ਤਾਂ ਦੇ ਸਾਰੇ ਪਿੰਡ ਜ਼ਬਾਨੀ ਆ ਰਹੇ? ਹਾਂ, ਇਹ ਦੈੜੀ ਦੀ, ਅੱਛਾ, ਵਿੱਚ ਸਿੱਖਾਂ ਦੀ, ਅੱਛਾ, ਸਰਦਾਰਾਂ ਦੀ, ਵਿੱਚ ਗੁਜਰਾਂ ਦੇ ਪਿੰਡ ਲੈਦਾ ਲੈਦਾ ਤੇ ਐਵੇਂ ਮੀਲ ਮੀਲ ਦਾ, ਡੇਢ ਡੇਢ ਮੀਲ ਦਾ ਫਰਕ, ਫਾਸਲਾ ਸੀ। ਅੱਛਾ, ਜਿਹੜਾ ਤੁਹਾਡਾ ਪਿੰਡ ਸੀ, ਹਾਂਜੀ, ਉਹਦੇ ਵਿੱਚ ਹਿੰਦੂ ਸਿੱਖ ਮੁਸਲਮਾਨ ਹੈ ਸੀਗੇ ਜਾਂ ਸਾਲਮ ਪਿੰਡ ਸੀ? ਮੇਰੇ ਦੱਸੋ, ਉਹਦੇ ਵਿੱਚ ਕੋਈ ਨਹੀਂ ਸੀ। ਅੱਛਾ, ਬਿਲਕੁਲ ਸਿਰਫ ਬਾਹਮਣ ਸੀ, ਹਿਰਦਾ ਪਰਦਾ, ਉਹਨੇ ਹੱਟੀ ਪਾਈ ਵੀ ਤੀ। ਨਾਂ ਕੀ ਸੀ? ਨਾਂ ਸਰਬਦਿਆਲ, ਸਰਬਦਿਆਲ, ਸਰਬਦਿਆਲ। ਅੱਛਾ, ਤੇ ਉਹਦਾ ਭਰਾ ਪੂਰਨ, ਪੂਰਨ, ਪੂਰਨ। ਅੱਛਾ, ਇਹ ਉਹਨਾਂ ਨੇ ਹੱਟੀ ਦੀ ਕਪਾਈ ਵੀ ਹੱਟੀ ਪਾਈ ਸੀ। ਹਾਂ, ਉਹ ਪਿੰਡ ਤੇ ਆਉਂਦੇ ਤੇ ਆਣ ਕੇ ਤੇ ਹੱਟੀ ਤੇ ਸਵੇਰ ਨੂੰ ਬਸ ਉਹਨਾਂ ਨੇ ਬੈਠਣਾ ਤੇ ਸ਼ਾਮ ਨੂੰ ਉਹਨਾਂ ਨੇ ਪਿੰਡ ਚੱਲ ਜਾਣਾ। ਸਹੀ ਹੋ ਗਿਆ। ਹਾਂ, ਅੱਛਾ, ਤੇ ਆਪਣਾ ਜਿਹੜਾ ਤੁਹਾਡਾ ਪਿੰਡ ਸੀ, ਉੱਥੇ ਸਕੂਲ ਹੈਗਾ ਸੀ? ਸਕੂਲ? ਹਾਂਜੀ, ਨਹੀਂ, ਸਕੂਲ ਕੋਈ ਨਹੀਂ ਸੀ। ਮੈਂ ਜਿਹੜੀ ਸਕੂਲ ਤਾਂ ਸਾਡਾ ਜਿਹੜੇ ਮੁੰਡੇ ਪੜ੍ਹਨ ਜਾਂਦੇ ਤੇ ਮਤਲਬ ਸਰਦਾਰਾਂ ਦੇ ਵੀ ਤੇ ਬਾਹਮਣਾਂ ਦੇ ਵੀ ਤੇ ਮੁਸਲਮਾਨਾਂ ਦੇ ਵੀ, ਇਹ ਫਰਕਾਲੀ ਜਾਂਦੇ ਤੇ, ਤਿੰਨ ਚਾਰ ਫਰਕਾਲੀ ਉੱਥੇ ਤਾਂ ਸ਼ਹਿਰ ਤਾਂ ਛੋਟਾ ਜਿਹਾ ਤੇ ਸੰਨਿਆਣਾ ਛੁੱਟੀਆਂ ਦੁਕਾਨਾਂ ਨਹੀਂ। ਤੁਸੀਂ ਪੜ੍ਹਦੇ ਸੀ ਉਸ ਵੇਲੇ? ਨਹੀਂ, ਅਸੀਂ ਪੜ੍ਹਦੇ। ਅੱਛਾ ਅੱਛਾ, ਪੜ੍ਹਦੇ ਤੇ ਸਾਡੇ ਮੁੰਡੇ 5-4 ਪੜ੍ਹਦੇ ਤੇ, ਇਹ 5-4 ਮੁੰਡੇ ਪੜ੍ਹਦੇ ਤੇ ਉਹ ਵਿੱਚ ਕੋਈ ਵਿਛੜ ਗਿਆ, ਕੋਈ ਇੱਦਾਂ ਹੈਗਾ ਬਸ। ਪਿੰਡ ਦੇ ਨੰਬਰਦਾਰ ਕੌਣ ਸੀਗੇ?
ਲੰਬੜਦਾਰ ਸਾਡੇ ਬੈਠੇ ਨੇ ਸਰਗੋਦੇ ਸਰਗੋਦੇ ਹਾਂ ਖਦਈਆ ਤਾਂ ਲੰਬੜਦਾਰ ਖਦਈਆ ਅੱਛਾ ਉਹ ਸਰਗੋਦੇ ਬੈਠੇ 26 ਚੱਕਮਾ ਪਹਾੜੀਆਂ ਵਾਲੀ 26 ਚੱਕਮਾ 10 ਘਰ ਰਹਿੰਗੋ ਹਾਂ ਉਹ 10 ਘਰ ਸਾਡੇ ਕੋਲੋਂ ਨਿਖੜ ਕੇ ਉੱਥੇ ਚਲੇ ਗਏ ਉੱਥੇ ਚਲੇ ਗਏ ਸਹੀ ਹੋ ਗਿਆ ਅੱਛਾ ਜਿਹੜੇ ਲਾਗੇ ਲਾਗੇ ਪਿੰਡ ਸੀਗੇ ਜਿਹੜੇ ਤੁਸੀਂ ਨਾਮ ਲਏ ਆ ਜਿਹਨਾਂ 'ਚ ਸਿੱਖਾਂ ਦੇ ਵੀ ਘਰ ਹੈ ਸੀ ਹਾਂਜੀ ਆਪਸ ਦੇ ਵਿੱਚ ਤੁਹਾਡੇ ਲਾਗੇ ਲਾਗੇ ਪਿੰਡਾਂ 'ਚ ਆਉਣਾ ਜਾਣਾ ਹੈ ਸੀ ਬਿਲਕੁਲ ਜੀ ਆ ਛਿੰਝਾਂ ਵਿੱਚ ਵੀ ਮਿਸਲ ਇਕੱਠੇ ਹੋ ਜਾਣਾ ਹਾਂ ਛਿੰਝਾਂ ਕੋਲ ਆਉਂਦੇ ਤੇ ਛਿੰਝਾਂ ਵਿੱਚ ਵੀ ਉਂਝ ਵੀ ਬਾਹਰ ਅਸੀਂ ਬੱਕਰੀਆਂ ਚਾਰਦੇ ਤੇ ਅੱਛਾ ਤੇ ਇਕੱਠੇ ਹੋ ਜਾਣਾ ਤੇ ਇੱਕ ਮੇਰਾ ਮਤਲਬ ਮੱਝਾਂ ਚਾਰਦਾ ਤਾ ਸਿੱਖ ਅੱਛਾ ਉਹ ਹੁੱਕਾ ਪੀਂਦਾ ਤਾ ਬਹੁਤ ਅੱਛਾ ਮੈਂ ਉਹਨੂੰ ਬਾਹਰ ਪੁੱਛਣਾ ਵੀ ਤੂੰ ਹੁੱਕਾ ਜੋ ਇੰਨਾ ਪੀਂਦੇ ਜੇ ਅੱਗ ਬਾਹਰ ਬੁੱਝੇ ਨਾ ਤਾਂ ਮਾਚਿਸ ਹੈ ਮਾਚਿਸ ਤਾਂ ਨਹੁੰ ਚੱਲੀਆਂ ਵੀ ਤੂੰ ਅੱਗ ਕਿਸ ਤਰ੍ਹਾਂ ਕਰੇਗਾ ਉਹਨੇ ਲੀਰਾਂ ਰੱਖੀਆਂ ਵੀ ਤੀਆਂ ਕੋਲ ਕਿਸੇ ਮਾਂ ਨਾਮ ਕੀ ਸੀ ਉਹਦਾ ਹੈ ਨਾਮ ਯਾਦ ਨਾ ਨਹੀਂ ਮੈਂ ਭਜਲਾ ਕੁਛ ਹੈ ਦਾ ਨਾਮ ਮੇਰਾ ਯਾਦ ਨਹੀਂ ਉਹ 70 72 ਸਾਲ ਹੋ ਗਏ ਬਿਲਕੁਲ 73 ਸਾਲ ਹੋ ਗਏ ਤੇ 73 74 ਹੋ ਚੱਲੇ ਗਏ ਹਾਂ ਤੇ ਉਹਨੂੰ ਫਿਰ ਦੱਸਿਆ ਉਹਨੇ ਐਨਕ ਤਾਂ ਨਹੀਂ ਉਹਨੇ ਹਾਂ ਸੂਰਜ ਦੇ ਸਾਹਮਣੇ ਐਨਕ ਇੱਕਣ ਕਰਨੀ ਨਾਲ ਲੀਰ ਕਰ ਦੇਣੀ ਅੱਛਾ ਲੀਰ ਨੂੰ ਅੱਗ ਲੱਗ ਜਾਣੀ ਅੱਛਾ ਸਹੀ ਐਨ ਕਰਕੇ ਸੂਰਜ ਨੂੰ ਲੀਰ ਫੜ ਕੇ ਉਹਨੂੰ ਅੱਗ ਲੱਗ ਜਾਣੀ ਕਹਿੰਦਾ ਆ ਦੇਖ ਲਾ ਅੱਗ ਬਣ ਗਈ ਮੈਂ ਕਿਹਾ ਯਾਰ ਕਮਾਲ ਬਾਤ ਐਨਕ ਨਾਲ ਅੱਗ ਲੱਗ ਗਈ ਅਸੀਂ ਬਾਹਰ ਆਉਂਦੇ ਨਾਲ ਆਉਂਦੇ ਨਾਲ ਵੀ ਐਨਕ ਨਾਲ ਅੱਗ ਲੱਗ ਗਈ ਅੱਛਾ ਆਪਸ ਦੇ ਵਿੱਚ ਸਿੱਖਾਂ ਦਾ ਹਿੰਦੂਆਂ ਦਾ ਮੁਸਲਮਾਨਾਂ ਦਾ ਜਾਂ ਬਾਕੀ ਜਿੰਨਾ ਜਿੰਨੀਆਂ ਬਰਾਦਰੀਆਂ ਸਨ 47 ਤੋਂ ਪਹਿਲੇ ਵੰਡ ਤੋਂ ਪਹਿਲੇ ਵਸੇਬ ਕਿੱਦਾਂ ਦਾ ਸੀ ਗਮੀ ਖੁਸ਼ੀ ਆਣਾ ਜਾਣਾ ਗਮੀ ਖੁਸ਼ੀ ਹਾਂਜੀ ਬਿਲਕੁਲ ਵਿਆਹਾਂ ਸ਼ਾਦੀਆਂ ਮਾਂ ਵੀ ਸ਼ਾਦੀਆਂ 'ਚ ਵੀ ਹਾਂ ਵਿਆਹਾਂ ਸ਼ਾਦੀਆਂ ਮਾਂ ਵੀ ਬੁਲਾ ਲੈਣੀ ਜਿਹੜੇ ਜਾਣੂ ਤੇ ਹਾਂ ਉਹਨਾਂ ਨੂੰ ਬੁਲਾ ਲੈਣਾ ਹਾਂ ਜਾਂ ਆਪ ਚਲੇ ਜਾਣਾ ਜਾਂ ਫੌਤਕੀ ਹੋਊਗੀ ਬਸਲ ਤੇ ਫੌਤਕੀ 'ਤੇ ਚਲ ਜਾਣਾ ਚਲੇ ਜਾਂਦੇ ਸੀ ਫਿਰ ਹੁਣ ਤੁਹਾਡੇ ਤੇ ਦੂਸਰਾ ਰਿਵਾਜ ਹੈ ਨਾ ਵੀ ਮਤਲਬ ਲੱਕੜਾਂ ਜੋੜੀਆਂ ਵੀ ਆ ਹਾਂ ਜੋ ਉਹਦੇ ਵਿੱਚ ਨਾਲ ਉਹਨਾਂ ਨੇ ਮੇਰਾ ਮਤਲਬ ਜਦੋਂ ਮਰਨ ਲੱਗਾ ਭੂਈਆਂ ਤਾਰ ਦੇਣਾ ਮੈਂ ਕਿਹਾ ਭੂਈਆਂ ਵੀ ਤਾਰਤਾ ਇਹ ਕੀ ਗੱਲ ਕਹਿੰਦਾ ਭੂਈਆਂ ਤਾਰਤਾ ਜੀ ਮਿੰਜੇ ਬਿਨੀ ਮਰਦੇ ਮੈਂ ਕਿਹਾ ਇਹ ਕੀ ਗੱਲ ਵੀ ਮਿੰਜੇ ਬਿਨੀ ਮਰਨ ਦਿੰਦੇ ਉਹਨਾਂ ਨੇ ਬਹਿੰਗੀ ਹੋਣੀ ਉਹ ਬਣਾਈ ਵੀ ਉਹ ਬਹਿੰਗੀ 'ਚ ਲੈ ਜਾਣਾ ਚੁੱਕ ਕੇ ਮਰੇ ਮੈਨੂੰ ਤੇ ਫਿਰ ਉੱਥੇ ਲੱਕੜਾਂ ਮੈਂ ਦੇ ਕੇ ਤੇ ਉਹ ਐਡਾ ਲਾਂਬੂ ਜਿਹੜਾ ਉਹਨੇ ਲੱਕੜਾਂ ਦਾ ਆਲੇ ਦੁਆਲੇ ਵਡੇਰੇ ਨੇ ਫਿਰੀ ਜਾਣਾ ਅੱਗ ਲਾ ਕੇ ਜਿਹੜਾ ਬਾਹਮਣ ਹੈ ਉਹਨੇ ਪੜੀ ਜਾਣਾ ਬਾਹਮਣ ਨੇ ਜਦੋਂ ਆਇਆ ਹੱਥ ਪੈਰ ਤੋਂ ਉਹਨੇ ਲਾਂਬੂ ਲਾ ਦੇਣਾ ਅੱਗ ਸਹੀ ਸਿਰ ਦਾ ਜਿਹੜਾ ਪਟਾਕਾ ਇੱਕਣ ਜਿੱਕਣ ਬੰਬ ਨਹੀਂ ਫੁੱਟਦਾ ਇੱਕਣ ਮੈਂ ਅਸੀਂ ਕਰਨਾ ਵੀ ਯਾਦ ਲਾ ਵੀ ਤੂੰ ਹੀ ਹੈ ਜੋ ਕੁਝ ਕਰਨਾ ਫਿਰ 10 ਦਿਨ ਬਾਅਦ 8 ਦਿਨ ਬਾਅਦ ਉਹਨਾਂ ਨੇ ਫਿਰ ਉਹ ਸਵਾਹ ਫੋਲਣੀ ਫਿਰ ਮੈਂ ਕਿਹਾ ਹੁਣ ਸਵਾਹ ਫੋਲਦੇ ਹਾਂ ਇਹ ਕੀ ਵਿਧਾ ਕਹਿੰਦੇ ਵਿੱਚੋਂ ਕੋਈ ਨੌ ਕੋਈ ਹੱਡੀ ਕੋਈ ਅਜੇ ਲੱਭ ਕੇ ਫਿਰ ਅਸੀਂ ਦਿੱਲੀ ਜਾਣਾ ਗੰਗਾ ਮਾਂ ਗੰਗਾ ਵਿੱਚ ਮੈਂ ਕਿਹਾ ਦਿੱਲੀ ਜਾਊਂਗੇ ਗੰਗਾ ਵਿੱਚ 100 ਮੀਲ ਦੀ ਸਤੋਂ ਦਿੱਲੀ ਕਹਿੰਦਾ ਹਾਂ ਗੰਗਾ ਵਿੱਚ ਹਿੰਦੂ ਹੋਣੇ ਨਾ ਅੱਛਾ ਉਹਨਾਂ ਦੇ ਕੋਈ ਨਾਮ ਯਾਦ ਆ ਉਹ ਸਿੱਖਾਂ ਦੇ ਹਿੰਦੂਆਂ ਦੇ ਜਿਹੜੇ ਲਾਗੇ ਲਾਗੇ ਪਿੰਡਾਂ 'ਚ ਰਹਿੰਦੇ ਲਾਗੇ ਦੋ ਤਾਂ ਦੱਸੇ ਬਾਹਮਣ ਤੈਨੂੰ ਆਹੋ ਉਹਦੇ ਘਰ ਪਿੰਡ ਦੇ ਸੀਗੇ ਹਾਂ ਖੇੜੀ ਦਾ ਇੱਕ ਹਜੂਰਾ ਤਾ ਅੱਛਾ ਉਹ ਸਾਡੇ ਭਰਾ ਦਾ ਵੱਡੇ ਦਾ 95 ਸਾਲ ਦੀ ਉਮਰ ਮਾਂ ਮਰਿਆ ਇੱਥੇ ਅੱਛਾ ਉਹਦਾ ਬੜਾ ਯਾਰ ਤਾ ਕੀ ਨਾਂ ਦੱਸਿਆ ਹਜੂਰਾ ਹਜੂਰਾਮ ਹਜੂਰਾ ਅੱਛਾ ਸਰਦਾਰ ਹਜੂਰਾ ਉਹ ਵੀ ਮਿਲਣਾ ਇੱਕ ਤੇਜਾ ਨੰਬਰਦਾਰ ਦਾ ਖੇੜੀ ਦਾ ਖੇੜੀ ਦਾ ਨੰਬਰਦਾਰ ਤੇਜਾ ਸਿੰਘ ਤੇਜਾ ਉਹਨੇ ਬੜੀ ਇਮਦਾਦ ਕਰੀ ਸਾਡੀ ਅੱਛਾ ਤੇ ਇੱਕ ਸੁੰਦਰ ਦਾ ਸੁੰਦਰ ਸਿੰਘ ਉਹ ਵਿਆਹ 'ਤੇ ਪੈਸੇ ਦਿੰਦਾ ਤਾ ਵਿਆਹ ਦੇ ਪੈਸੇ ਦਿੰਦਾ ਤਾ ਅੱਛਾ ਹੈਂਜੀ ਦਾਣਾ ਪੱਕਾ ਜਿਹੜਾ ਕੋਈ ਵੀ ਟੁੱਟਿਆ ਭੱਜਿਆ ਵੀ ਵਿਆਹ 'ਤੇ ਉਹਨੇ ਦੇਣੇ ਠੀਕ ਹੋ ਗਏ ਉਹ ਲਿਆਉਣੇ ਅਤੇ ਗਾਹਾਂ ਸਾਡਾ ਇੱਕ ਸਾਹਮਣੇ ਹਰੀ ਬਰਮਾ ਭਗਵਾਨ ਸਿੰਘ ਤਾ ਭਗਵਾਨ ਸਿੰਘ ਹਾਂ ਤੇ ਇੱਕ ਨਰਾਤਾ ਦਾ ਮੁੰਡਾ ਬੜਾ ਜਵਾਨ ਤਾ ਘੁਲਦਾ ਹੁੰਦਾ ਤਾ ਅੱਛਾ ਘੁਲਦਾ ਸੀ ਹਾਂ ਘੁਲਦਾ ਹੁੰਦਾ ਛੇਡੂ ਨਾਲ ਘੁਲਿਆ ਕਰਦਾ ਤੇਰੀ ਭਰਾ ਨਾਲ ਅੱਛਾ ਉਹ ਛੇਡੂ ਨਾਲ ਘੁਲਦਾ ਹੁੰਦਾ ਤੇ ਉਹ ਨਰਾਤਾ ਦਾ ਉਹਦੇ ਨੂੰ ਉਹਦੇ ਪਿਓ ਦਾ ਨਾਂ ਹੁੰਦਾ ਫੁੰਮਣ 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 ਅੱਛਾ ਫੁੰਮਣ ਤਾ ਉਹਦੇ ਨਾਂ ਸਹੀ ਹੋ ਗਿਆ ਇਸ ਤਰ੍ਹਾਂ ਜਿਹੜੇ ਗਾਹਾਂ ਜਮਾਰ ਤੇ ਜੁੱਤੀਆਂ ਬਣਾਉਣੇ ਆ ਆਹੋ ਉਹ ਜੁੱਤੀਆਂ ਬਣਾਉਣੇ ਵਾਲੇ ਲਹਿਜਾ ਤੇ ਜਿਹੜੇ ਕੱਟੇ ਮਰੇ ਵੀ ਚੁੱਕਣੇ ਉਹਨਾਂ ਨੂੰ ਕਹਿੰਦੇ ਤੇ ਸੀ ਚੂੜੇ ਉਹ ਚੂੜੇ ਚੁੱਕਦੇ ਤੇ ਕੱਟਿਆਂ ਨੂੰ ਠੀਕ ਹੋ ਗਿਆ ਹਾਂ ਉਹ ਚਮੈਰ ਤੇ ਜਿਹੜਾ ਸੰਤੂ ਤਾਂ ਵੀ ਨਾਲੇ ਦੇ ਪਾਸਾ ਤੱਕ ਉਹਨੂੰ ਤੈਰੀ ਪਰਮਾ ਚਲੋ ਅੱਛਾ 47 ਤੋਂ ਪਹਿਲੇ ਕਦੀ ਇੱਦਾਂ ਦੀ ਨਹੀਂ ਹੋਇਆ ਕਿ ਸਿੱਖਾਂ ਨੇ ਮੁਸਲਮਾਨਾਂ ਨਾਲ ਕੋਈ ਲੜਾਈ ਹੋਈ ਹੋਵੇ ਜਾਂ ਮੁਸਲਮਾਨਾਂ ਦੀ ਸਿੱਖਾਂ ਨਾਲ ਹੋਈ ਹੋਵੇ ਜਾਂ ਹਿੰਦੂਆਂ ਨਾਲ ਵੰਡ ਤੋਂ ਪਹਿਲੇ ਨਾ
ਮੇਰੀ ਗੱਲ ਲੜਾਈ ਹੋ ਜਾਂਦੀ ਸੀ ਇਸ ਤਰ੍ਹਾਂ ਕਿ ਜੇ ਸੋਹਣੇ ਮੇਰਾ ਮਤਲਬ ਆਪਣੇ ਮੈਂ ਮਾਲ ਪਸ਼ੂ ਚਾਰਦੇ ਨਾ ਤੇ ਮੁੰਡੇ ਮੁੰਡੇ ਲੜ ਪੈਂਦੇ ਤੇ ਜੇ ਕੋਈ ਸਿਆਣੇ ਲੜੇ ਨਾ ਤੇ ਆਹ ਨੀਤੀ ਹੈ ਇਹ ਹੈ ਨੀਤੀ ਇਹ ਦੂਏ ਤੇ ਸਾਂਗੇ ਸਾਂਗੇ ਦੇਖਣੀ ਲੱਕੜੀਆਂ ਦੇ ਬੜੇ ਬੜੇ ਖੇਸਾਂ ਦੇ ਝੁੰਮ ਮਾਰੇ ਮੈਂ ਖੇਸਾਂ ਦੇ ਝੁੰਮ ਮਾਰ ਕੇ ਤੇ ਪਿੱਠਾਂ ਜੋੜੀਆਂ ਮੀਆਂ ਤੇ ਫਿਰ ਉਹ ਜਿਹੜੀਆਂ ਹੁਣ ਤਾਂ ਇੱਥੇ ਦੇ ਬੜੇ ਬੱਚੇ ਦੇ ਖੂਨ ਚੱਲ ਗਏ ਮੇਰਾ ਪੁੱਤ ਮਰ ਗਿਆ ਹੈਂਜੀ ਉੱਥੇ ਮਾਵਾਂ ਖੜੀਆਂ ਦੇਖਦੀਆਂ ਹੁੰਦੀਆਂ ਤੀਆਂ ਐਡੇ ਐਡੇ ਜਵਾਨ ਤੇ ਦਰਖਤਾਂ ਵਰਗੇ ਵੀ ਇਹ ਮੇਰੇ ਪੁੱਤ ਥਣਗਾ ਮਾਰਦਾ ਵੀ ਹੈ ਤੇ ਚੱਲਦਾ ਵੀ ਹੈ ਥਣਗਾ ਮਾਰ ਕੇ ਚੱਲਦਾ ਵੀ ਆਪਣੇ ਉਹਨਾਂ ਨੇ ਕਦੇ ਨਹੀਂ ਰੋਇਆ ਅਸੀਂ ਛੋਟੇ ਛੋਟੇ ਹੁੰਦੇ ਤੇ ਅਸੀਂ ਦੇਖਣਾ ਲਿਆ ਵੀ ਕਮਾਲ ਹੈ ਮਾਵਾਂ ਖੜੀਆਂ ਦੇਖਦੀਆਂ ਹੈ ਲੜਾਈ ਲੱਗੀ ਵੀ ਹੈ ਇਹਨਾਂ ਦੀ ਆਪਸਮਾਂ ਹੋ ਰਹੀ ਲੜਾਈ ਆਪੇ ਕੁੱਟ ਮਾਰ ਕੇ ਆਪੇ ਹਟ ਦਾਣਾ ਆਪੇ ਹਟ ਦਾਣਾ ਬਸ ਬਾਹਰ ਮਿਲਣੀ ਜ਼ਰੂਰ ਕਦੀ ਮਜ਼ਹਬ ਦੇ ਨਾਂ ਉੱਪਰ ਦੇ ਆਪਸ ਨਹੀਂ ਲੜਾਈ ਹੋਈ ਹੈ ਮਜ਼ਹਬ ਦੇ ਨਾਂ ਉੱਪਰ ਨਾ ਮਜ਼ਹਬ ਦੇ ਨਾਂ ਤੇ ਲੜਾਈ ਹੈ ਨਹੀਂ ਕਿ ਇਸ ਤਰ੍ਹਾਂ ਕਿ ਕੁਰਬਾਨੀ ਤੋਂ ਕਿਤੇ ਹੁੰਦੀ ਸੀ ਰੋਪੜ ਰੋਪੜ ਦੇ ਵਿੱਚ ਰੋਪੜ ਅੱਛਾ ਤੇ ਮਲਕਪੁਰ ਉਸ ਵੇਲਾ ਬਹੁਤ ਕਤਲ ਹੋਇਆ ਅੱਛਾ ਉਸ ਵੇਲਾ ਉਹ ਜਿਹੜੇ ਰੋਪੜੀ ਛੇਕ ਤੇ ਨਾ ਉਹ ਕਰਦੇ ਤੇ ਬਹਿੜਾ ਅੱਛਾ ਗਿਆ ਕੁਰਬਾਨੀ ਅੱਛਾ ਫਿਰ ਇੱਧਰ ਤੇ ਬਹੁਤ ਦੂਰ ਦੂਰ ਤੋਂ ਸਿੱਖ ਗਏ ਨਾ ਤੇ ਮੁਸਲਮਾਨ ਵੀ ਬਹੁਤ ਉਦੋਂ ਬਹੁਤ ਮਾਰ ਕਟਾਈ ਹੋਈ ਹੈ ਹਾਂ ਸੰਤਾਲੀ ਦੇ ਪਹਿਲਾਂ ਹੀ ਪਹਿਲਾਂ ਬਹੁਤ ਵੱਢ ਟੁੱਕ ਬਹੁਤ ਹੋਇਆ ਬੇਅੰਤ ਫਿਰ ਖੜੇ ਨੇ ਫਿਰ ਉਹਨਾਂ ਨੇ ਬਹਿਣਾ ਉਹ ਕਰਦੇ ਜੀ ਅਸੀਂ ਬਹਿਣਾ ਬੂਹਣਾ ਤੇ ਕਰਦੇ ਜੇ ਨਾਲ ਸਾਡੇ ਬੈਠਣ ਲੁੱਟਣ ਦਾ ਤੇ ਇਹਨਾਂ ਦਾ ਜਿਹੜਾ ਹਰੀਪੁਰ ਪਿੰਡ ਤਾ ਸਿੱਖਾਂ ਦਾ ਉੱਥੇ ਇੱਕੋ ਖੂਹ ਤਾ ਇੱਕੋ ਖੂਹ ਤਾ ਨਦੀ ਵਿੱਚ ਤਾ ਜੇਕਰ ਪਾਣੀ ਵਗਦਾ ਕਿਨਾਰੇ ਤੇ ਜਿਹੜੇ ਉਹ ਬੰਦੇ ਸਾਡੇ ਗਏ ਤੇ 26 ਚੱਕਮਾ ਉਹ ਪੰਜ ਚਾਰ ਘਰ ਰਹਿੰਦੇ ਤੇ ਉੱਥੇ ਉਹਨਾਂ ਨੇ ਕਿਹਾ ਵੀ ਉਹਨਾਂ ਸਿੱਖਾਂ ਨੇ ਪਾਣੀ ਬੰਦ ਕਰਤਿਆ ਵੀ ਪਾਣੀ ਨਹੀਂ ਸਾਡੇ ਖੂਹ ਤੇ ਭਾਂਦਾ ਸਵਾ ਤੋਂ ਪਾਣੀ ਕੱਢਣਾ ਤਾ ਉਹ ਤਿੰਨ ਚਾਰ ਘੱਟ ਨਾ ਸਵਾ ਤੋਂ ਕੱਢ ਸਕੇ ਨਾ ਪਾਣੀ ਪੀ ਸਕੇ ਫਿਰ ਸਾਡਾ ਕੋਈ ਵਡਾਰੂ ਤਾਂ ਠੀਬਾ ਕਿਤੇ ਅਸੀਂ ਤਾਂ ਦੇਖਿਆ ਹੀ ਨਹੀਂ ਦੂਸਰੇ ਪਿੰਡ ਵੱਸਦਾ ਤਾ ਉਹ ਲੰਬੜਦਾਰ ਠੀਬੇ ਨੂੰ ਲਿਆਇਆ ਠੀਬੇ ਨੂੰ ਲਿਆਇਆ ਕਿ ਵੀ ਯਾਰ ਸਾਨੂੰ ਤਾਂ ਪਾਣੀ 'ਤੇ ਮਾਰਤਾ ਇਹਨਾਂ ਨੇ ਪਾਣੀ 'ਤੇ ਮਰ ਗਏ ਤੇ ਰਾਏ ਕੁਛ ਕਰ ਉਹਨੇ ਕਿਹਾ ਹੈ ਕਹਿੰਦਾ ਹਾਂ ਕਹਿੰਦਾ ਇੱਕ ਬੈਡ ਦੇ ਦੇ ਇੱਕ ਛੁਰਾ ਦੇ ਦੇ ਅੱਛਾ ਉਹ ਬੈਡ ਦੇ ਦਿੱਤੀ ਅਤੇ ਛੁਰਾ ਦੇ ਦਿੱਤਾ ਰਾਤ ਨੂੰ 12 ਵਜੇ ਅੱਛਾ ਪੌਣੀਆਂ ਹੁੰਦੀਆਂ ਜੋ ਖੂਹ ਦੀਆਂ ਪੌਣੀਆਂ ਚੱਲਣਾ ਕੱਢ ਕੇ ਰੱਸੇ ਕੱਢ ਰੱਸਿਆਂ ਨਾਲ ਖਿੱਚਦੇ ਹਾਂ ਰੱਸੇ ਨਾਲ ਉਹਨੇ ਉੱਥੇ ਲੈ ਕੇ ਨਦੀ ਮੈਂ ਖੂਬ ਢਾ ਕੇ ਬੈਠ ਛੁਰਾ ਫੇਰ ਕੇ ਉਹਨੇ ਲੱਤਾਂ ਮੈਂ ਇੱਥੇ ਰੱਸਾ ਪਾ ਕੇ ਪੌਣੀ 'ਤੇ ਟਪਾ ਕੇ ਅਤੇ ਖਿੱਚ ਕੇ ਪੌਣੀ ਨਾਲ ਲਪੇਟ ਕੇ ਅਤੇ ਵਿੱਚ ਲਮਕਾ ਦਿੱਤੀ ਅੱਛਾ ਖੂਬ 'ਤੇ ਅੱਛਾ ਅਤੇ ਮੈਨੂੰ ਬਾਹਮਣ ਅਤੇ ਜਿਹੜੇ ਮਹਾਰਾਜ ਸਾਰੇ ਆਉਂਦੇ ਅਤੇ ਗਰਮੀਆਂ ਮੈਂ ਪਾਣੀ ਲੈਂਦੇ ਤੇ ਬਾਹਮਣ ਵੀ ਗਰਮੀਆਂ ਮੈਂ ਮਹਾਰਾਜ ਮਾਰਿਆ ਧੜਕੇ ਨੂੰ ਅੱਛਾ ਜਦ ਆਣ ਕੇ ਦੇਖਣ ਲੱਗੇ ਬੱਲੇ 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 ਕਹਿੰਦੇ ਵੀ ਸਾਡੀ ਮਾਤਾ ਇਹ ਕਿੰਨੇ ਟੰਗ ਦਿੱਤੀ ਜੋ ਨੱਠੇ ਫਿਰ ਉਹ ਤਾਂ ਲੰਬੜਦਾਰ ਪਾਏ ਉਹਨੇ ਕਿਹਾ ਲੰਬੜਦਾਰ ਬਹੁਤ ਮਾੜਾ ਕਰਿਆ ਚੰਗਾ ਕੰਮ ਨਹੀਂ ਕਰਿਆ ਤੁਸੀਂ ਅਤੇ ਸਾਡੀ ਮਾਤਾ ਟੰਗਦੀ ਬੰਦਾ ਕਿਹੜਾ ਹੋਇਆ ਦੱਸ ਸਾਨੂੰ ਉਹਨੇ ਕਿਹਾ ਬੰਦਾ ਵੀ ਅੱਜ ਦਿਖਾ ਦੂੰਗਾ ਜੀ ਤਾਂ ਤਰਾਏ 6 ਘਰ ਹੈ ਜੀ ਤੁਹਾਡਾ ਐਡਾ ਵੱਡਾ ਪਿੰਡ ਹੈ ਅਸੀਂ ਹੁਣ ਕਿਆ ਕਰ ਸਕਦੇ ਜੀ ਉੱਥੇ ਉਹ ਪਾਣੀ ਤਾਂ ਸਾਰਾ ਬੰਦ ਕਰਦਿਆ ਅਸੀਂ ਗਏ ਅਤੇ ਇੱਕਣ ਅਸੀਂ ਲਮਕਾ ਸਕਦੇ ਕਹਿੰਦਾ ਨਹੀਂ ਬੰਦਾ ਦਿਖਾ ਉਹਨੇ ਫਿਰ ਬੰਦਾ ਨੂੰ ਉਹਨੂੰ ਠੀਬੇ ਨੂੰ ਆਵਾਜ਼ ਮਾਰੀ ਠੀਬਾ ਤਾ ਉਹਦੇ ਨਾਲ ਠੀਬਾ ਤੂੰ ਰਿਹਾ ਜਾਂ ਠੀਬਾ ਦੇਖਿਆ ਉਹਨਾਂ ਨੇ ਦੇਖਿਆ ਬੰਦਾ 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 ਮਹਾਰਾਜ ਉਹਨੂੰ ਕਹਿੰਦਾ ਚੱਲ ਉੱਥੇ ਖੂਹ 'ਤੇ ਬੈਠ ਤਾਰ ਕੇ ਦੱਸ ਸਾਨੂੰ ਉਹਨੇ ਬੈਠ ਤਾਰੀ ਪੌਣੀ ਦੇ ਥੱਲੇ ਰੱਖੀ ਬਾਹਰ ਫਿਰ ਉਹਨਾਂ ਨੇ ਕਿਹਾ ਲੈ ਲੰਬੜਦਾਰੋ ਦੋ ਪੌਣੀਆਂ ਤੁਹਾਡੀਆਂ ਦੋ ਪੌਣੀਆਂ ਸਾਡੀਆਂ ਜਦ ਤੱਕ ਆਪਣਾ ਖੂਹ ਨਹੀਂ ਕੱਢਦੇ ਤੁਸੀਂ ਜਦ ਤੱਕ ਦੋ ਪੌਣੀਆਂ 'ਤੇ ਪਾਣੀ ਤੁਸੀਂ ਭਰਨਾ ਅਤੇ ਫਿਰ ਉਹ ਜਦ ਤੇ ਫਿਰ ਸਾਨੂੰ ਵੀ ਹੋਸ਼ ਆ ਗਈ ਵੀ ਅਸੀਂ ਖੂਹ 'ਤੇ ਪਾਣੀ ਪੀਂਦੇ ਰਹੇ ਫਿਰ ਆਪਣੇ ਅਸੀਂ ਖੂਹ ਦੋ ਕੱਢੇ ਪਿੰਡ ਦੋ ਖੂਹ ਕੱਢੇ ਦੋ ਖੂਹ ਕੱਢ ਕੇ ਅਤੇ ਫਿਰ ਇੱਕ ਖੂਹ ਬੜਾ ਡੂੰਘਾ 60-70 ਰੱਥ ਪਾਣੀ ਬਹੁਤ ਮਤਲਬ ਦੁੱਧ ਨੇਰਾ ਐਡਾ ਤਾਕਤਵੰਦ ਪਾਣੀ ਨਾ ਜੀ ਤਾਂ ਦੁੱਧ ਵੀ ਨਹੀਂ ਇੰਨਾ ਤਾਕਤਵੰਦ ਜਿਹੜਾ ਭੰਡ ਬੜੇ ਬੜੇ ਜਵਾਨੇ ਅੱਛਾ ਫਿਰ 47 ਦੇ ਵਿੱਚ ਕੀ ਹੋਇਆ 47 ਦੇ ਵਿੱਚ ਇਹ ਦੱਸਣ ਲਓ 47 ਦੇ ਵਿੱਚ ਅਸੀਂ ਬੱਕਰੀਆਂ ਚਾਰਦੇ ਤੇ ਦੋ ਮੁੰਡੇ ਅੱਛਾ ਪਹਾੜ ਦੇ ਵਿੱਚ
ਪਹਾੜ ਦੇ ਵਿੱਚ ਬੈਠੇ ਤੇ ਪਹਾੜ ਦੇ ਉੱਤੇ ਛੋਟਾ ਜਿਹਾ ਮੁੰਡਾ ਤਾਂ ਮੇਰੇ ਨਾਲ ਐਡਾ ਤੇ ਉਹ ਕਹਿਣ ਲੱਗਿਆ ਮੈਨੂੰ ਭੁੱਖ ਲੱਗੀ ਅੱਛਾ ਮੈਂ ਕਿਹਾ ਭੁੱਖ ਲੱਗੀ ਕਹਿੰਦਾ ਹਾਂ ਮੈਂ ਕਿਹਾ ਚੱਲੀਏ ਸਰ ਹੁੰਦੀ ਨਹੀਂ ਸਰ ਸਰ ਜਿਹੜੀ ਬਾਹਰ ਖੜੀ ਹੁੰਦੀ ਸਰ ਉਹ ਸਰ ਦੇ ਅਸੀਂ ਲੰਬੇ ਹੁੱਕ ਬਣਾਏ ਐਡੇ ਐਡੇ ਮੈਂ ਰੱਸੀਆਂ ਕੱਸੀਆਂ ਉੱਥੇ ਥਾਪੀਆਂ ਉਹਦੇ ਵਿੱਚ ਦੋ ਤਿੰਨ ਭੰਨੀਆਂ ਬਾਲਟੀ ਸਾਡੇ ਕੋਲ ਐਡੀ ਦਾਤੀ ਕੋਲ ਅਸੀਂ ਪਹਾੜ ਤੋਂ ਇੱਕ ਉਤਰੇ ਥੱਲੇ ਘਾੜ ਮਾਂ ਵੜ ਗਏ ਐਡੀ ਮਾਖੋ ਲੱਗੀ ਬੈਡੀ ਕੀ ਹੋਇਆ ਸੀ ਮਾਖੋ ਮਾਖੋ ਵੱਡੀ ਮਾਖੋ ਠੀਕ ਹੈ ਪਹਾੜ ਮਾਂ ਬਹੁਤ ਹੁੰਦੀ ਜੀ ਬੇਅੰਤ ਠੀਕ ਅਸੀਂ ਉਹਨੂੰ ਮੈਂ ਪੰਜ ਸੱਤ ਹੇਠਾਂ ਵੜ ਕੇ ਫੂਕਾਂ ਮਾਰੀਆਂ ਫੂਕਾਂ ਮਾਰ ਕੇ ਪਿੰਨ ਪੁਲ ਕੇ ਮੁੱਖ ਉਤਾਰੀਆਂ ਉਹਨੇ ਦਾਤੀ ਹੇਠਾਂ ਬਾਲਟੀ ਕਰਕੇ ਦਾਤੀ ਫੇਰਤੀ ਬਾਲਟੀ ਭਰ ਗਈ ਐਡੀ ਸ਼ਾਇਦ ਅਸੀਂ ਬੈਠੇ ਉਹ ਪੱਤਿਆਂ ਦੇ ਚਮਚ ਬਣਾਏ ਗਏ ਪੱਤਿਆਂ ਦੇ ਬੜੇ ਬੜੇ ਪੱਤੇ ਉਹਨਾਂ ਦੇ ਅਸੀਂ ਉਹ ਸ਼ਾਇਦ ਖਾਂਦੇ ਛੋਟਾ ਜਿਹਾ ਟਾਈਮ ਛੋਟਾ ਜਿਹਾ ਟਾਈਮ ਤਾਂ ਹੈ ਤਾਂ ਮਸਲ ਬਾਬਾ ਦੂਰ ਤਾਂ ਪਹਾੜ ਅਤੇ ਗੋਲੀ ਚੱਲੀ ਪਿੰਡ ਪਿੰਡ ਗੋਲੀ ਚੱਲ ਗਈ ਪਿੰਡ ਗੋਲੀ ਚੱਲ ਗਈ ਮੈਂ ਕਿਹਾ ਵੀ ਅੱਜ ਹਾਲਾ ਪੈ ਗਿਆ ਉਹ ਜੀਆ ਦੰਦ ਕੱਢੇ ਪਏ ਤੇ ਜ਼ਿਆਦਾ ਜਿੱਥੇ ਮੁਸਲਮਾਨ ਜ਼ਿਆਦਾ ਤੇ ਬਾਕੀ ਛਾਣੇ ਬੰਦੇ ਕੋਈ ਗੋਲੀਆਂ ਵੱਡੀਆਂ ਰਹੀਆਂ ਮੇਰੀਆਂ ਜਦੋਂ ਗੋਲੀ ਚੱਲ ਗਈ ਅਸੀਂ ਪਿੰਡ ਨੂੰ ਨੱਠ ਲਏ ਵੀ ਛਾਣੇ ਸਾਡੇ ਇੱਕ ਬਾਅਦ ਨਾ ਪਹਾੜ ਮਾਂ ਵੜ ਜਾਵੇ ਹਨੇਰਾ ਹੋ ਜਾਣਾ ਅਤੇ ਫਿਰ ਨਹੀਂ ਮਾਰ ਖਾਂਦੇ ਅੱਛਾ ਪਰ ਸਾਡੇ ਸਾਹਮਣੇ ਫਿਰ ਉਹ 32-33 ਵੱਡੇ ਗਏ ਅੱਛਾ 32-33 ਬੰਦੇ ਵੱਡੇ ਗਏ ਵੱਡੇ ਗਏ ਬੰਦੇ ਵੀ ਜਨਾਨੀਆਂ ਵੀ ਅੱਛਾ ਸਾਡੇ ਬੰਦੇ ਬੰਦੇ ਵੀ ਜਨਾਨੀਆਂ 32-33 ਸਾਡੇ ਹੋਰ ਤਾਂ ਤਿਆਰ ਕੋਈ ਨਹੀਂ ਸਾ ਪੱਥਰ ਬਹੁਤ ਆ ਪੱਥਰਾਂ ਨਾਲ ਰੋਕਦੇ ਤੇ ਜੀ ਵੀ ਛਾਣੇ ਸਾਡੇ ਇੱਕ ਵਾਰ ਪਹਾੜ ਮਾਂ ਵੜ ਜਾਵੇ ਅਤੇ ਫਿਰ ਵੀ ਸਾਡੇ 32-33 ਵੱਡੇ ਗਏ ਵੱਡੇ ਗਏ ਵੱਡੇ ਗਏ ਪਹਾੜ ਬੋਲਦਾ ਬੇਅੰਤ ਹਾੜ ਪਿਆ ਵਾ ਬਾਰਿਸ਼ ਪਾਵੇ ਅੰਤ ਕੋਈ ਨਾ ਬਾਰਿਸ਼ ਦਾ ਅੱਛਾ ਇੰਨੀ ਬਾਰਿਸ਼ ਪਾਵੇ ਫਿਰ ਅਸੀਂ ਉੱਚੇ ਪਹਾੜ 'ਤੇ ਜਾ ਕੇ 45 ਜੀ ਇਕੱਠੇ ਹੋ ਗਏ ਅੱਛਾ ਬੱਕਰੀ ਸਾਡੀ 150 ਉਹ ਵੀ ਗਏ ਦੇ ਅੱਛਾ ਪਹਾੜ 'ਤੇ ਚੜ੍ਹ ਕੇ ਗਏ ਦੇ ਉੱਥੇ ਬਾਰਿਸ਼ ਪਾਵੇ ਬੈਠ ਗਈਆਂ ਅਸੀਂ ਸੋਚਦੇ ਵੀ 12 ਵੱਜ ਗਏ ਵੀ ਹੁਣ ਕਿੱਧਰ ਨੂੰ ਨਿਕਲੀ ਹੈ ਅੱਗ ਪਿੰਡ ਨੂੰ ਲੱਗੀ ਵੀ ਹੈ ਪਿੰਡ ਨੂੰ ਅੱਗ ਲਾਤੀ ਸੀ ਅੱਗ ਲਾਤੀ ਵੀ ਛੱਪੜ 'ਤੇ ਨਾ ਛੱਪੜ ਮੂਹਰੇ ਛੱਪੜ ਪੈ ਜਾ ਅੱਗ ਲਾਤੀ ਪਿੰਡ ਨੂੰ ਫਿਰ ਰਾਤ ਨੂੰ ਚੀਤਾ ਪਿਆ ਬੱਕਰੀਆਂ ਨੂੰ 2 ਵਾਰ ਮੈਂ ਕਿਹਾ ਸਾਹਮਣੇ ਤਾਂ ਨਹੀਂ ਖਾਣ ਦਿੰਦੇ ਮਗਰੋਂ ਜਿੰਨੀਆਂ ਮਰਜ਼ੀ ਤੇਰੀ ਦਿਲ ਕਰਦੀ ਖਾ ਲੈ ਹਾਂ ਚੀਤੇ ਨੂੰ 3-4 ਵਾਰ ਨਠਾਇਆ ਸੀ ਫਿਰ ਰਾਤ ਨੂੰ ਅਸੀਂ 1 ਵਜੇ ਪਹਾੜ ਤੋਂ ਉਤਰੇ ਫਿਰ ਪਿੰਡ ਤੋਂ ਬਾਰੇ ਬਾਰ ਬਾਰਿਸ਼ ਮਾਸੀ ਨਿਕਲ ਗਏ ਅੱਗ ਲੱਗੀ ਵੀ ਇੱਕ ਬੁੱਢੜੀ ਰਹਿੰਦੀ ਜੀ ਛੱਪੜ ਦੇ ਥੱਲੇ ਬੈਠੀ ਹੱਥਾਂ 'ਤੇ ਕਮਜ਼ੋਰ ਸੀ ਉਹਦਾ ਬੇੜਾ ਬੜਾ ਖੁੱਲ੍ਹਾ ਤਾ ਉਹ ਕਹਿਣ ਲੱਗੀ ਉਹ ਨਿਆਣੇ ਖੇਡਦੇ ਸੀ ਉਹਨਾਂ ਨੂੰ ਕਹਿੰਦੇ ਆ ਦਾਦੇ ਮੰਗਾਉਣੇ ਕੌਣ ਹੈ ਜਦ ਉਹ ਉੱਥੇ ਬੜੇ ਸਿੱਖ ਉਹਨੇ ਕਿਹਾ ਦਾਦੇ ਮੰਗਾਉਣੇ ਕੌਣ ਹੈ ਅਤੇ ਉਹਨਾਂ ਨੇ ਉਹ ਛੱਪੜ ਨੂੰ ਅੱਗ ਲਾ ਦਿੱਤੀ ਉਹ ਛੱਪੜ ਦੇ ਥੱਲੇ ਸੜ ਗਈ ਬੁੜੀ ਛੱਪੜ ਦੇ ਵਿੱਚੇ ਸੜ ਗਈ ਉਹ ਅਤੇ ਅਸੀਂ ਬਾਹਰੇ ਬਾਹਰ ਫਿਰ ਜਿੱਧਰ ਮੁਸਲਮਾਨ ਜ਼ਿਆਦਾ ਤੇ ਨਾ ਗਏ ਵੇ ਉੱਧਰ ਚਲੇ ਗਏ ਫਿਰ ਅਸੀਂ ਮਿਲ 2-3 ਮੀਲ ਅੱਛਾ 45 ਜੀ ਅਸੀਂ ਉੱਥੇ ਚਲੇ ਗਏ ਫਿਰ ਅੱਛਾ ਅਤੇ ਉੱਥੇ ਜਾ ਕੇ ਫਿਰ ਅਸੀਂ ਇਕੱਠੇ ਉੱਥੇ ਸਾਨੂੰ ਪੁੱਛਿਆ ਉਹਨਾਂ ਜੀਆਂ ਨੇ ਵੀ ਕਿਵੇਂ ਹੋਇਆ ਮੈਂ ਕਿਹਾ ਕਿਵੇਂ ਗਏ ਵੀ 32-33 ਤਾਂ ਵੱਡੇ ਗਏ ਬਾਕੀ ਹੋਰ ਤਾਂ ਪਤਾ ਕੋਈ ਨਹੀਂ ਅੱਛਾ ਅਤੇ ਇੱਕ ਜੀ ਮਾਂ ਨੇ ਹੱਥ ਬੰਨੇ ਇਸ ਤਰ੍ਹਾਂ ਛੈਣੀ ਦੋ ਹੱਥ ਵੜਦੇ ਦੋਵੇ ਉਹ ਕਹਿੰਦਾ ਮਾਂ ਦੇਖਣੀ ਮੈਂ ਕਿਹਾ ਮਾਂ ਤੂੰ ਕਹਿੰਦਾ ਦੇਖਣੀ ਅਤੇ ਹਨੇਰੇ ਮੈਂ ਪਤਾ ਕੋਈ ਨਹੀਂ ਲੱਗਦਾ ਜੰਗਲ ਹੈ ਹਨੇਰੇ ਮੈਂ ਕਿਆ ਪਤਾ ਲੱਗਦਾ ਇੱਥੇ ਅਸੀਂ ਬਾਹਰੇ ਬਾਹਰ ਨਿਕਲ ਕੇ ਉੱਧਰ ਚਲੇ ਗਏ ਫਿਰ ਅੱਛਾ ਉੱਥੇ ਜਾ ਕੇ ਫਿਰ ਅਸੀਂ ਇਕੱਠੇ ਹੋਏ ਬਹੁਤ ਫਿਰ ਇਕੱਠੇ ਹੋ ਗਏ ਵੀ ਸਣਾਣਾ ਪਿੰਡ ਹੈਗਾ ਇੱਥੇ ਅੱਛਾ ਟੱਪ ਗਏ ਉਹ ਸਣਾਣੇ ਪਿੰਡ ਫਿਰ ਸਾਡਾ ਕਾਫਲਾ ਹੋ ਗਿਆ 70,000 ਦਾ 70,000 ਦਾ 70,000 ਦਾ ਕਾਫਲਾ ਹਾਂ ਅੱਛਾ ਇਕੱਠਾ ਹੋ ਗਿਆ ਚੁੰਗੀਆਂ ਪਾ ਕੇ ਅੱਛਾ ਫਿਰ ਅਸੀਂ ਇਹਨਾਂ ਨੂੰ ਸਰਦਾਰ ਆਸੇ ਪਾਸੇ ਦੇ ਪੈਂਦੇ ਰਹੇ ਫਿਰ ਉਹਨਾਂ ਨੂੰ ਅਸੀਂ ਬਾਜੀ ਨਹੀਂ ਪੈਣਤੀ ਫਿਰ ਹੋਇਆ ਸਾਡੇ ਨਾਲ ਧੋਖਾ ਧੋਖਾ ਹੋਇਆ ਸਾਡਾ ਇੱਕ ਮੌਲਵੀ ਨੇ ਧੋਖਾ ਕਰਤਾ ਸਾਡਾ ਪਿੰਡ ਦਾ ਲਾਗਿਆ ਤਾਂ ਪਿੰਡ ਉਹ ਮੌਲਵੀ ਨੇ ਧੋਖਾ ਕਰ ਗਿਆ ਆਪ ਟਰੱਕ ਮਾਂ ਫੌਜ ਦੀ ਫਿਰ ਸਾਡੀ ਜਿਹੜੀ ਮੁਸਲਮਾਨਾਂ ਦੀ ਫੌਜ ਸੀ ਉਹ ਟਾਪੂ ਉਹਦੇ ਪਾਰ ਜਿਹੜੀ ਇਹਨਾਂ ਦੀ ਫੌਜ ਸੀ ਹਿੰਦੂਆਂ ਦੀ ਸਿੱਖਾਂ ਦੇ ਸਾਰੇ ਉਹ ਇਹਨਾਂ ਦੇ ਇੱਧਰ ਅਤੇ ਉਹ ਮੌਲਵੀ ਨਾਲ ਗੱਲਬਾਤ ਕਰਕੇ ਉਹਨਾਂ ਨੇ ਨਾ ਫੌਜ ਨੇ ਵੀ ਅਸੀਂ ਕਰਾਲੀ ਕੈਂਪ ਲੈ ਜਾਣਾ ਜੀ ਕੈਂਪ ਲਿਜਾਣਾ ਕਿੱਥੇ ਕਰਾਲੀ ਕੈਂਪ ਹੈਗਾ ਕਰਾਲੀ ਹੈਗਾ ਸ਼ਹਿਰ ਤਾਂ ਛੋਟਾ ਜਿਹਾ 7 ਮੀਲ ਤਾਂ ਉੱਥੇ ਤੋਂ ਤੁਰ ਗਏ
ਉਹਨੂੰ ਟਰੱਕ ਮਾ ਲੈ ਕੇ ਉੱਥੇ ਛੱਡਿਆ ਹੈ। ਅੱਛਾ। ਮੁੜ ਕੇ ਜਿਹੜਾ 70 ਹਜ਼ਾਰ ਦਾ ਕਾਫਲਾ ਉਹਨਾਂ ਨੂੰ ਆਵਾਜ਼ ਦਿੱਤੀ ਉਹਨਾਂ ਨੇ ਫੌਜੀਆਂ ਨੇ ਵੀ ਸਾਰੇ ਹਥਿਆਰ ਸਾਰੀਆਂ ਟੁੰਬਾਂ ਜਿਹੜਾ ਕੋਈ ਸਮਾਨ ਤੁਹਾਡੇ ਪਾਸ ਸਾਰੇ ਹੀ ਰੱਖ ਦਿਓ ਰੱਖ ਦਿਓ ਨਾਲ ਨਹੀਂ ਲੈ ਖੜਨਾ। ਹਾਂ ਨਾਲ ਨਹੀਂ ਲੈ ਜਾਣਾ। ਅੱਛਾ। ਤੁਸੀਂ ਮੇਰਾ ਮੈਂ 7 ਮੀਲ ਤੁਰ ਕੇ ਜਾਣਾ। ਹੁਣ ਸਾਨੂੰ ਇਹ ਪਤਾ ਹੀ ਨਹੀਂ ਤੇ ਵੀ ਸਾਡੇ ਨਾਲ ਧੋਖਾ ਆਉਣਾ ਜਦੋਂ ਸਾਰਾ ਸਮਾਨ ਰੱਖਦਾ ਕਾਫਲਾ ਵੀ ਬਹੁਤ ਵੱਡਾ ਤੇ ਤੁਰ ਕੇ ਗਏ 7 ਮੀਲ ਅਸੀਂ ਕਰਾਲੀ ਮਾਂ ਤੇ ਰਾਮਾ ਫਿਰ ਇਹ ਲਾਈਨਾਂ ਲਾ ਕੇ ਖੜੇ ਤੇ ਸਿੱਖ ਵੀ ਤੇ ਚੂੜੇ ਚਮਿਆਰ ਇਹ ਸਾਰੇ ਸੜਕ ਨਾਲ ਫਿਰ ਕੱਪ ਕੱਪ ਕੇ ਫਿਰ ਤੋੜ ਤੋੜ ਕੇ ਕਾਫਲਾ ਨਾ ਜਨਾਨੀਆਂ ਨੇ ਬੱਚੇ ਪੱਥਰਾਂ ਮੰਗਣ ਨਦੀ ਮੈਂ ਛਿੜਤੇ ਜੋ ਹੜ ਹੜ ਕੇ ਚਲੇ ਗਏ ਬੱਚੇ ਇੰਨਾ ਬੱਚਾ ਛਿੱਟਿਆ ਨਾ ਬਸ ਇੰਨਾ ਪਾਣੀ ਚੱਲਿਆ ਨਦੀਆਂ ਮਾਂ ਬੱਚਾ ਚੇਟਾ ਬੱਚਾ ਹੜ ਗਿਆ। ਫਿਰ ਅਸੀਂ ਉੱਥੇ ਆਏ ਕਰਾਲੀ ਕੈਂਪ। ਅੱਛਾ। ਫਿਰ ਝੁੰਗੀਆਂ ਪਾਈਆਂ। ਠੀਕ ਹੋ ਗਿਆ। ਬਹੁਤ ਵੱਡਾ ਬਾਗ ਤਾ ਬਾਹਮਣ ਦਾ ਬਾਗ ਤਾ। ਅੱਛਾ। ਅੰਬਾਂ ਦਾ। ਅੱਛਾ। ਤੇ ਅੰਬ ਹੈ ਨਹੀਂ ਤੇ ਉਸ ਮੌਸਮ ਮਾਂ ਤੇ ਫਿਰ ਮਰਨ ਲੱਗੇ ਭੁੱਖੇ। ਫਿਰ ਜਿੰਨਾ ਵੀ ਬੜਬੜੇ ਅੰਬ ਤੇ ਨਾ ਫਿਰ ਬਾਗ ਬਹੁਤ ਵੱਡਾ ਤਾ ਫਿਰ ਬਾਗ ਪੱਤੇ ਤੋੜ ਤੋੜ ਕੇ ਨਾ ਜੀ 3 ਮਹੀਨਿਆਂ ਮਾਂ ਸਭ ਖਾ ਲਏ ਸ਼ੱਕ ਵੀ ਖਾ ਲਿਆ ਤਾਰ ਤਾਰ ਕੇ ਅਸੀਂ ਸ਼ੱਕ ਵੀ ਖਾ ਲਿਆ। 3 ਮਹੀਨੇ ਦੇ ਵਿੱਚ ਸਾਨੂੰ ਇੱਕ ਪੋਰਾ ਨਾ ਮਿਲਿਆ ਇੱਕ ਖੂਹ ਦਾ ਪਾਣੀ ਤਾਂ ਉਹਦੇ ਵਿੱਚ ਮਣਾਂ ਦੀ ਜ਼ਹਿਰ ਛਿੜਤੀ ਉਹਨਾਂ ਨੇ ਜਿਹੜਾ ਕੋਠੋ ਪਾਣੀ ਪੀਵਾ ਸੋਚਦਾ ਅਸੀਂ ਟੋਆ ਪੱਟੀਏ ਇੱਥੇ ਨਾ ਹੱਥਾਂ ਨਾਲ ਕਈ ਕੁਆਰਾ ਆਏ ਜੀ ਤਾਂ 4-4 ਲੱਤਾਂ ਵੀ ਛਿੜ ਦੇਣੀਆਂ ਅਤੇ ਆਪਣੀ ਮਿੱਟੀ ਪਾ ਦੇਣੀ ਦੂਏ ਦਿਨ ਕੁੱਤੇ ਖਿੱਚੀ ਫਿਰਦੇ ਦੂਏ ਦਿਨ ਕੁੱਤੇ ਖਿੱਚੀ ਫਿਰ 3 ਮਹੀਨੇ ਰਹੇ 3 ਮਹੀਨਿਆਂ ਬਾਅਦ ਫਿਰ ਸਾਰਾ ਕਾਫਲਾ ਕੱਢ ਲਿਆ ਬਾਹਰ ਵੀ ਤੁਸੀਂ ਝੁੰਗੀਆਂ ਦੀ ਸਫਾਈ ਕਰਨੀ ਹੈ। ਅੱਛਾ। ਜਨਾਨੀਆਂ 1 ਲੱਖ ਅਤੇ ਬੰਦੇ 1 ਲੱਖ। ਅੱਛਾ। ਅਸੀਂ ਕਿਹਾ ਵੀ ਅੱਜ ਧੋਪਾਂ ਪਰ ਜੋੜੀਆਂ ਵੀ ਬਸ ਅੱਜ ਖਤਮ ਹੈ ਸੌਦਾ ਅੱਜ ਨਹੀਂ ਹੁਣ ਖਤਮ ਹੋ ਗਿਆ ਸੌਦਾ ਸਾਡਾ ਜਨਾਨੀਆਂ 1 ਲੱਖ ਬੰਦੇ 1 ਲੱਖ ਧੋਪਾਂ ਜੋੜੀ ਕੁਦਰਤੀ ਵੱਲੋਂ ਹੀ ਅੱਲਾ ਵੱਲੋਂ ਹੀ 1 ਅੰਗਰੇਜ਼ 1 ਮੇਮ ਇਹ ਗੱਡੀ ਲੈ ਕੇ ਕੁਦਰਤੀ ਜਾ ਪਹੁੰਚੇ ਉਹਨਾਂ ਨੇ ਦੇਖਿਆ ਵੀ ਸਾਰੀ ਦੁਨੀਆ 1 ਲੱਖ ਜਨਾਨੀਆਂ 1 ਲੱਖ ਬੰਦੇ ਕਿਉਂ ਉਹਨਾਂ ਦੀ ਬੋਲੀ ਨਾ ਸਮਝੇ ਮਾਂ ਪੇ ਅੰਗਰੇਜ਼ ਦੀ ਇੱਕ ਸਾਡਾ ਬੰਦਾ ਅੰਗਰੇਜ਼ਾਂ ਵਿੱਚ ਰਹਿੰਦਾ ਤਾਂ ਉਹ ਬੋਲੀ ਬਹੁਤ ਸਮਝਦਾ ਤਾ ਉਹਨੇ ਫਿਰ ਗੱਲਬਾਤ ਕਰੀ ਉਹਦੇ ਨਾਲ ਉਹਨੇ ਕਿਹਾ ਫੱਟ ਚੱਲ ਜਾ ਤੂੰ ਝੁੰਗੀਆਂ ਮਾਂ ਆਪਣੀ ਝੁੰਗੀਆਂ ਨੂੰ ਵੀ ਚਲੇ ਜਾਓ ਉਸ ਵੇਲਾ ਅਤੇ ਫਟਾਫਟ ਸਾਰੇ ਚੱਲ ਜਾ ਝੁੰਗੀਆਂ ਵਿੱਚ ਉਹਨੇ ਫਿਰ ਉੱਥੇ ਤੇ ਕੋਈ ਜਿਹੜਾ ਆਟਾ ਛਟਾਕੀ ਮਿਲਦਾ ਤਾਂ ਉਹ ਆਟਾ ਲਿਆ ਖੂਹ ਦਾ ਪਾਣੀ ਲਿਆ ਉਹ ਫਿਰ ਲਾਹੌਰ ਲਿਆਇਆ ਲਾਹੌਰ ਲਿਆਇਆ ਅਤੇ ਨਿਰੀ ਜ਼ਹਿਰ ਇੰਨਾ ਮਰਿਆ ਦੁਨੀਆ ਉੱਥੇ ਕੋਈ ਹਿਸਾਬ ਨਹੀਂ ਨਿਰੀ ਜ਼ਹਿਰ ਹੋਇਆ ਉਹਨੇ ਫਿਰ ਕਿਹਾ ਵੀ ਫੱਟ ਗੱਡੀਆਂ ਵਾਲੇ ਜ਼ਿਲ੍ਹੇ ਨੂੰ ਕਰਾਲੀ ਕੈਂਪ ਉੱਥੇ ਗੱਡੀਆਂ ਲਾਓ ਫਟਾਫਟ। ਅੱਛਾ। ਫਿਰ ਗੱਡੀਆਂ ਲਾਈਆਂ ਉੱਥੇ ਗੱਡੀਆਂ ਲਾਈਆਂ ਦੁਨੀਆ ਫਿਰ ਭੁੱਖੀ ਮਰਦੀ ਨੱਠੀ ਵੀ ਬੜੀ ਹੈ ਵੇ ਕਿੰਨੀਆਂ ਬਸ 3-4 ਦਿਨ ਢੋਂਦੀਆਂ ਨੇ ਗੱਡੀਆਂ ਫਿਰ ਰਾਮਾ ਡਰ ਲੱਗੇ ਵੀ ਰਾਮਾ ਖਬਰ ਕਿੰਨੇ ਸਿੱਖ ਕਰੇ ਅੰਮ੍ਰਿਤਸਰ ਅਤੇ ਸਾਰਾ ਭਰਿਆ ਵਾ ਅਤੇ ਫਿਰ ਲੰਘੇ ਬਾਰਡਰ ਤੋਂ ਆਏ ਪਾਰ ਇੱਥੇ ਫਿਰ ਬੌਲੀ ਕੈਂਪ ਹੈਗਾ ਬਾਰਡਰ 'ਤੇ ਬੌਲੀ ਕੈਂਪ। ਅੱਛਾ। ਬੌਲੀ ਕੈਂਪ ਮੈਂ ਰਹੇ ਉੱਥੇ ਮਤਲਬ ਰੋਟੀਆਂ ਰਾਤ ਨੂੰ ਲੈ ਲਾ ਕੇ ਮਿਲਦੀਆਂ ਤੀਆਂ ਉਹ ਲਿਆਉਣੀਆਂ ਰੋਟੀਆਂ ਉਹ ਖਾ ਲੈਣੀਆਂ ਕੋਈ 15 ਦਿਨ ਰਹੇ ਉੱਥੇ ਤੇ ਫਿਰ ਇੱਥੇ ਬਾਲਟਨ ਸਕੂਲ ਮਾਂ ਆਏ ਨਾਲੇ ਬਾਲਟਨ ਸਕੂਲ ਇੱਥੇ ਆਏ ਕੈਂਪ ਮਾਂ ਫਿਰ ਇੱਥੇ ਸਾਰੇ ਆਣ ਕੇ ਕਹਿਣ ਲੱਗੇ ਵੀ ਪਿੰਡ ਦੇਖੀਏ ਕੋਈ ਪਿੰਡ ਦੇਖੀਏ ਹਾਂ ਵੀ ਹੋਰ ਨਹੀਂ ਤਾਂ ਚਲੋ ਕਣਕਾਂ ਦਾ ਟਾਈਮ ਹੈ ਗੰਦਲਾਂ ਗੁੰਦਲਾਂ ਖਾ ਕੇ ਸਾਗ ਸੂਗ ਖਾ ਕੇ ਗੁਜ਼ਾਰਾ ਕਰੂੰਗੇ ਫਿਰ 3-4 ਬੰਦੇ ਆਏ ਇੱਥੇ ਪਿੰਡ ਦੇਖਦੇ ਫਿਰ ਅਸੀਂ ਤੁਰ ਕੇ ਇੱਥੇ ਰਾਤ ਨੂੰ ਆਏ ਗੁਰਦੁਆਰਾ ਹੈਗਾ ਉਹ ਗੁਰਦੁਆਰੇ ਮੈਂ 60 ਘਰ ਬੈਠੇ ਇੱਕ ਬੰਦਾ ਤਾਂ ਇੱਥੇ ਦਾ ਉਹ ਮਰ ਗਿਆ ਚੀਂਬਾ ਉਹਨੇ ਇੱਕ ਦੇਗ ਪਕਾਈ ਵੀ ਅਤੇ ਬੱਚਿਆਂ ਨੂੰ ਬੁਰਕੀ ਰੱਖ ਦਿੱਤੀ ਮਾਰੇ ਫਿਰ ਨਿਕਲਣ ਲੱਗ ਗਏ ਲੋਕ ਕਾਰੋਕਾਰ ਤਾਂ ਹੈ ਅਤੇ ਸਾਡੇ ਬੰਦੇ ਬੜੇ ਉਹ ਇੰਨੇ ਜ਼ਿਮੀਦਾਰੇ ਦੇ ਕਾਰੀਗਰ ਨਹੀਂ ਤੇ ਜਿੰਨੇ ਬਾਹਰ ਦੇ ਕੰਮ ਦੇ ਕਾਰੀਗਰ ਫਿਰ ਹੌਲਾ ਹੌਲਾ ਲਾਹੌਰ ਨੂੰ ਨਿਕਲਣ ਲੱਗ ਗਿਆ ਕੋਈ ਕਿਧਰੇ ਮਜ਼ਦੂਰੀ ਕਰਨ ਲੱਗ ਗਿਆ ਕੋਈ ਕਿਧਰੇ ਮਜ਼ਦੂਰੀ ਕਰਨ ਲੱਗ ਗਿਆ ਇੱਥੇ ਤੋਂ ਆਣ ਕੇ ਫਿਰ ਜਿਹੜੇ ਮਕਾਨ ਬੜੇ ਬੜੇ ਸਿੱਖਾਂ ਦੇ ਇਹ ਇਹਨਾਂ ਨੇ ਲੋਕਾਂ ਨੇ ਮੱਲੇ ਵੇਚੇ ਜਿਹੜੇ ਇੱਥੇ ਦੇ ਕਮੀਕਾਰੀ ਅਤੇ ਇਹਨਾਂ ਨੇ ਹਾਂ ਇਹਨਾਂ ਨੇ ਮੱਲੇ ਵੇਚੇ ਸਾਰੇ ਹਾਂ ਇੱਥੇ ਉਹ ਸਾਡਾ ਘਰ ਬਹੁਤ ਵੱਡਾ ਤਾ 4 ਭਰਾ ਤੇ ਅਸੀਂ ਇਹ ਕੋਠੜੀਆਂ ਇੱਕਣੇ ਦੀਆਂ ਕੱਚੀਆਂ
ਅਸੀਂ ਕੋਠੜੀਆਂ ਪਏ ਹਾਂ ਜਿਹੜੇ ਉਹ ਹੈ ਤਾਂ ਸਿੱਖ ਤਾਂ ਫਕੀਰ ਤਾਂ ਉਹਨੂੰ ਕਹਿੰਦੇ ਤੇ ਹੈ ਸਾ ਜੱਟ ਦਾ ਤੇ ਉਹਨੇ ਘਰ ਇੱਥੇ ਮੱਲਿਆ ਵਾਤਾ ਤੇ ਉਹਨਾਂ ਦੇ ਮਾਰ ਅਸੀਂ ਪੰਜ ਸੱਤ ਜੀ ਪਏ ਕੋਠੜੀਆਂ ਵਿੱਚ ਪਟਵਾਰੀ ਨੇ ਦਿੱਤਿਆ ਸਾਨੂੰ ਇਹ ਉਹ ਅੰਦਰ ਉਹਦੀ ਜਨਾਨੀ ਪਰੌਂਠੇ ਪਕਾਵੇ ਮਾਰ ਖੁਸ਼ਬੋਈਆਂ ਉੜਨ ਅਸੀਂ ਕਹਿੰਦੇ ਮਰ ਗਏ ਭੁੱਖੇ ਬੀਜ ਪੈਣੇ ਤੇ ਖੁਸ਼ਬੋਈਆਂ ਖਾਂਦੇ ਮਰੇ ਕਿ ਭੁੱਖੇ ਮੈਂ ਕਿਹਾ ਤੇ ਨਾ ਖਾਲੀ ਕਰਿਆ ਮਸੋ ਫਿਰ ਇਹ ਖਾਲੀ ਕਰਾਇਆ ਖਾਲੀ ਕਰਾ ਕੇ ਫਿਰ ਉਹ ਆਪਣੇ ਘਰ ਮੰਗ ਗਿਆ ਹਾਂਜੀ ਅਤੇ ਸਾਡੀ ਨਾਲ ਹੋਈ ਤਾਂ ਬਹੁਤ ਭੈੜੀ ਹੈ ਬੇਹਿਸਾਬ ਭੈੜੀ ਹੋਈ ਹੈ ਪਰ ਉਹ ਜਿਹੜਾ ਤੇਜੇ ਥਾਂ ਸਿੱਖ ਤਾ ਨਾ ਉਹਨੇ ਦੋ ਦਫ਼ਾ ਜ਼ਿਆਦਾ ਰੋਕਿਆ ਦੋ ਦਫ਼ਾ ਰੋਕਿਆ ਵੀ ਇਸ ਪਿੰਡ ਨੂੰ ਨਾ ਕੁਛ ਨਹੀਂ ਕਹਿਣਾ ਇਸ ਪਿੰਡ ਨੂੰ ਤੇਜਾ ਸਿੰਘ ਉਹਦਾ ਨਾਂ ਹੈ ਹਾਂ ਤੇਜਾ ਸਿੰਘ ਕਿਹੜੇ ਪਿੰਡ ਦਾ ਸੀ ਉਹ ਖੇੜੀ ਦਾ ਹਾਂ ਚਲੋ ਉਹਦਾ ਸ਼ੁਕਰੀਆ ਉਹਦਾ ਧੰਨਵਾਦ ਉਹਦੀ ਮਿਹਰਬਾਨੀ ਹਾਂਜੀ ਉਹਨੇ ਕੋਸ਼ਿਸ਼ ਤਾਂ ਕੀਤੀ ਨਹੀਂ ਉਹਨੇ ਜੀ ਫਿਰ ਉਹਦਾ ਮੁੰਡਾ ਜਦੋਂ ਤੀਹ ਵਾਰ ਅੰਮ੍ਰਿਤਸਰ ਤੱਕ ਦੇ ਸਿੱਖ ਗਏ ਸਾਡੇ ਲੋਕ ਰਹਿੰਦੇ ਤੇ ਬਾਹਰ ਬਹੁਤ ਉਹਨਾਂ ਨੂੰ ਇਹ ਪਤਾ ਨਹੀਂ ਪਿੰਡ ਮਾ ਅਸਲਾ ਕਿੰਨਾ ਕੁ ਹੈ ਅੱਛਾ ਇਹ ਪਿੰਡ ਨੂੰ ਖੇੜੂ ਨਾ ਅਸਲਾ ਬਹੁਤ ਹੈ ਪਿੰਡ ਮਾ ਤੇ ਫਿਰ ਉਹਦਾ ਮੁੰਡਾ ਆਇਆ ਘੋੜੀ ਲੈ ਕੇ ਅੱਛਾ ਉਹਨੇ ਕਿਹਾ ਤੂੰ ਚੱਲੇ ਜਾ ਤੇਰੀ ਵੀ ਮੌਤ ਆ ਗਈ ਅੱਛਾ ਨਿਕਲ ਜਾ ਤੂੰ ਫਟਾਫਟ ਘੋੜੀ ਲੈ ਕੇ ਅੱਛਾ ਉਹ ਘੋੜੀ ਲੈ ਕੇ ਪਿੱਛੇ ਮੁੜ ਗਿਆ ਤੇ ਆਪਣੇ ਪਿਓ ਨੂੰ ਆਖਿਆ ਬਾਪੂ ਕਹਿੰਦਾ ਨਹੀਂ ਮੰਨੇ ਨਹੀਂ ਮੰਨੇ ਬਾ ਫਿਰ ਉਹਨਾਂ ਨਾਲਾ ਪਾਰਿਆ ਇੱਕ ਜਨਾਨੀ ਸਾਡੀ ਐਡੀ ਤੇ ਨਾਲ ਬੰਦਾ ਤਾ ਮੁੰਡਾ ਛੋਟਾ ਆ ਜਾਂਦਾ ਬੱਚਾ ਉਹ ਤਿੰਨੇ ਜਣੇ ਜਾਂਦੇ ਉਹ ਦੋਵੇਂ ਵੱਢ ਕੇ ਨਾ ਬੱਚਾ ਛੋਟਾ ਜਾ ਛਾਤੀ ਫਿਰ ਬਾਹਰ 'ਚ ਪੈਰੀ ਤੀ ਤੇ ਛਾਤੀ ਫਿਰ ਪਾਇਆ ਵਾ ਤੇ ਉਹ ਬਾਹਰ 'ਚ ਮੈਂ ਪਤਾ ਨਹੀਂ ਮੈਂ ਕਿਹਾ ਲੱਭੇ ਬੱਚਾ ਤਾਂ ਫੌਤ ਹੋ ਗਿਆ ਉਹਨਾਂ ਉਸ ਸਵੇਰ ਨੂੰ ਕੋਈ ਸਿੱਖ ਆਇਆ ਉਹ ਬੱਚੇ ਨੂੰ ਚੁੱਕ ਲੈ ਗਿਆ ਉਹ ਜਿਹੜੇ 26ਵੇਂ ਬੈਠੇ ਨਾ ਉਹਨਾਂ ਦਾ ਬੱਚਾ ਤਾ ਉਹ ਹਾਂ ਉਹ ਪਠੀਰ ਹੋ ਗਿਆ ਉਹ ਪਿੱਛੇ ਤੇ ਜਾ ਕੇ ਲਿਆਇਆ ਪਿੱਛੇ ਤੇ ਲਿਆ ਕਹਿਲਾ ਯਾਰ ਉਹ ਪਿੱਛੇ ਤੇ ਜਾ ਕੇ ਲਿਆਇਆ ਉਹਨੂੰ ਤੇ ਉਹ ਪਠੀਰ ਹੋ ਗਿਆ ਪਲ ਗਿਆ ਮੈਂ ਕਿਹਾ ਲੈ ਵੀ ਇੰਨਾ ਕੁ ਬੱਚਾ ਤਾਂ ਛੋਟਾ ਜਿਹਾ ਛਾਤੀ ਫਿਰ ਪਾਇਆ ਬਾਹਰ ਚ ਦੇ ਵਿੱਚ ਮਾਂ ਪਿਓ ਵੱਡੇ ਪਏ ਤੁਮੇ ਫਿਰ ਵੀ ਰੱਬ ਨੇ ਉਹਨੂੰ ਰੱਖ ਲਿਆ ਮਾਂ ਫਿਰ ਵੀ ਰੱਬ ਨੇ ਰੱਖ ਲਿਆ ਜ਼ਿੰਦਗੀ ਦੀਦੀ ਆ ਜੀ ਉਹਦੀ ਬੜੀ ਬਾਤ ਆ ਜੀ ਅੱਛਾ ਬਜ਼ੁਰਗੋ ਤੁਸੀਂ ਜਿਹੜਾ ਆਪਣਾ ਵਾਕਿਆ ਸੁਣਾਇਆ ਬਹੁਤ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਵਾਕਿਆ ਵਾ ਕਿ ਕੋਈ ਵੀ ਇਨਸਾਨ ਹੋਵੇ ਚਾਹੇ ਉਹਦਾ ਜਿਸ ਮਰਜ਼ੀ ਧਰਮ ਨਾਲ ਉਹ ਸੰਬੰਧ ਹੋਵੇ ਉਹਦਾ ਜਿਹੜਾ ਦਿਲ ਹੈ ਨਾ ਉਹ ਅੰਦਰੋਂ ਰੋਂਦਾ ਹੈ ਰੋਂਦਾ ਮੈਂ ਕਹਿੰਦਾ ਜੀ ਇਹ ਤਾਂ ਬਾਦਮਾਨ ਜਿਹੜੇ ਆਪਣੇ ਦੇ ਸਰਦਾਰ ਜਿਹੜੇ ਲਾਗੇ ਲਾਗੇ ਦੇ ਉਹ ਸਰਦਾਰ ਕਹਿ ਕੇ ਰਹੇ ਕਹਿੰਦਾ ਵੀ ਇਹਨਾਂ ਨਾਲ ਨਹੀਂ ਹੈ ਕਿਣ ਬੀਤੀ ਖਬਰੇ ਸਾਡੇ ਪਰ ਤੁਹਾਗਾ ਹੀ ਪਿੰਨਾ ਸਾਡੇ ਪਰ ਕਹਿੰਦਾ ਤੁਹਾਗਾ ਹੀ ਪਿੰਨਾ ਕੰਮੀ ਜਿਹੜੇ ਨੇੜੇ ਨੇੜੇ ਦੇ ਅੱਛਾ ਜਿਹੜੇ ਹਮਲਾਵਰ ਸੀਗੇ ਨੇੜੇ ਪਿੰਡਾਂ ਦੇ ਸੀ ਜਾਂ ਕਿਧਰੋਂ ਹੋਰ ਆਏ ਸੀ ਨੇੜੇ ਪੇੜੇ ਪਿੰਡ ਅੰਮ੍ਰਿਤਸਰ ਤੱਕ ਦੇ ਅੰਮ੍ਰਿਤਸਰ ਤੱਕ ਦੇ ਨਾ ਸਾਰੇ ਇਕੱਠ ਕਰਕੇ ਗਏ ਤੇ ਉਹਨਾਂ ਨੂੰ ਇਹ ਪਤਾ ਤਾ ਵੀ ਇਹਨਾਂ ਦੇ ਜਿਹੜੇ ਬੰਦੇ ਨਾ ਇਹ ਬਾਹਰ ਦੇ ਮੁਲਕਾਂ ਮਾ ਰਹਿੰਦੇ ਵੀ ਇਹਨਾਂ ਦਾ ਅਸਲਾ ਬਹੁਤ ਹੈ ਅਸਲਾ ਬਹੁਤ ਹੈਗਾ ਅੱਛਾ ਤੇ ਇਸ ਕਰਕੇ ਫਿਰ ਇਕੱਠ ਕਰਕੇ ਪਏ ਅਸੀਂ ਜੀਆ ਜਾਂ ਤੋਂ ਪਹਿਲਾਂ ਕੱਢਤੇ ਤੇ ਬਾਹਰ ਜਿੱਧਰ ਮੁਸਲਮਾਨ ਜ਼ਿਆਦਾ ਤੇ ਕੋਈ ਥੋੜ੍ਹੇ ਬਹੁਤੇ ਰਹਿੰਦੇ ਤੇ ਜਿਹੜੇ ਵੱਡੇ ਟੁੱਕੇ ਗਏ ਕੋਈ ਥੋੜ੍ਹੇ ਜਿਹੜੇ ਬੱਚੇ ਉਧਾਰ ਹੋਏ ਅੱਛਾ ਬਜ਼ੁਰਗੋ ਹੁਣ ਉਹ ਵੇਲਾ ਚੇਤੇ ਆਉਂਦਾ ਵਾ ਹਾਂਜੀ ਉਹ ਵੇਲਾ ਚੇਤੇ ਆਉਂਦਾ ਬਗਤਾ ਜਿੱਲਾ ਹੈ ਮੈਂ ਕਹਿੰਦਾ ਵੀ ਜਦੋਂ ਨਹੀਂ 14 ਅਗਸਤ 14 ਅਗਸਤ ਨਹੀਂ ਆਉਂਦੀ ਹਾਂ ਉਹ ਅਗਲੇ ਦੋ ਬਾਅਦ ਹਾਂ 14 ਅਗਸਤ ਨੱਚੇ ਤੇ ਟੱਪਦੇ ਨਾ ਬੜੇ ਆਹੋ ਲਾਹੌਰ ਵੀ ਮੈਂ ਸੀ 27 ਸਾਲ ਦੁਕਾਨ ਕਰੀ ਦਿੱਲੀ ਦਰਵਾਜ਼ੇ ਦਾ ਅੰਦਰ ਦਿੱਲੀ ਦਰਵਾਜ਼ੇ ਹਾਂ ਜਦੋਂ ਲਾਹੌਰੀਆਂ ਨੇ 14 ਅਗਸਤ ਉਹਨਾਂ ਬੜਾ ਨੱਚਣਾ ਟੱਪਣਾ ਮਾਰ ਗਾਣੇ ਵਜਾਣੇ ਸਾਰੇ ਅੱਗ ਬਾਲਣੀ ਧੰਨ ਕੇ ਵੀ ਇਹ ਸਾਡੇ ਤਾਂ ਇੰਨੇ ਜੀ ਕੁੜੀਆਂ ਰਹਿ ਗਈਆਂ ਪਿੱਛੇ ਬਹੁਤ ਹਾਂਜੀ ਸਾਡੇ ਤਾਂ ਇੰਨੇ ਜੀ ਵੱਡੇ ਗਏ ਇਹ ਦੇਖ ਲਓ ਬਿਲਕੁਲ ਠੀਕ ਠਾਕ ਤਾਂ ਸੀ 47 ਤੋਂ ਪਹਿਲਾਂ ਮਕਈਆਂ ਬੀਜੀਆਂ ਵੀ ਹੈਗੀਆਂ ਮਕਈਆਂ ਛੱਲੀਆਂ ਲੱਗੀਆਂ ਵੀ ਹੈਗੀਆਂ ਬਾਹਰ ਅਸੀਂ ਕੋਈ ਰੌਲਾ ਨਹੀਂ ਤਾ ਤੇ ਇੱਕ ਗੱਲ ਹੈ ਸੀ ਜਦੋਂ ਮੁੰਡੇ ਪੜ੍ਹਨ ਜਾਂਦੇ ਤੇ ਨਾ ਤੇ ਮਿਸਲ ਬਾਹਮਣਾਂ ਦੇ ਵੀ ਤੇ ਸਰਦਾਰਾਂ ਦੇ ਵੀ ਤੇ ਮੁਸਲਮਾਨਾਂ ਦੇ ਥੋੜ੍ਹੇ ਜਿਹੇ ਇੰਝ ਕਹਿੰਦੇ ਹੁਣ ਅਸੀਂ ਤਾਂ ਬੈਠੇ ਕੋਲ ਉਹ ਰੋਟੀਆਂ ਆਪਣੀਆਂ ਆਪਣੀਆਂ ਬੰਨ ਕੇ ਲੈ ਜਾਂਦੇ ਤੇ
ਸੰਤਾਲੀ ਦੇ ਵਿੱਚ ਇੱਕ ਵੰਡ ਦੇ ਰਾਹੀਂ ਐਸਾ ਕੀ ਹੋ ਗਿਆ ਕਿ ਐਡੀ ਵੱਡੀ ਕਤਲੋਗਾਰਤ ਤੁਸੀਂ ਹਜ਼ਾਰਾਂ ਸਾਲ ਦੇ ਉੱਥੇ ਬੈਠੇ ਸੀ? ਹਾਂਜੀ ਹਾਂ, ਤੇ ਫਿਰ ਸੰਤਾਲੀ ਦੇ ਵਿੱਚ ਇੱਕ ਵੰਡ ਦੇ ਰਾਹੀਂ ਐਸਾ ਕੀ ਹੋ ਗਿਆ ਕਿ ਐਡੀ ਵੱਡੀ ਕਤਲੋਗਾ
ਜੇ ਅਮਨ ਦੇ ਆਉਂਦੇ ਨਾ ਅਸੀਂ 70,000 ਸਾਡੇ ਬਗੈਰ ਸਿਆਣੇ ਵੀ ਤਾਂ ਰਾਮਾ ਬਣਨੇ ਹੀ ਤੇ ਬਹੁਤ ਜੇ ਅਸੀਂ ਤੁਰ ਕੇ ਆਉਂਦੇ ਨਾ ਤੇ ਸਾਡਾ ਨੁਕਸਾਨ ਨੀਚੇ ਇੰਨਾ ਹੋਣਾ ਅੰਬਰ ਸਾਨੂੰ ਸਿੱਧੇ ਤੁਰ ਕੇ ਆਉਂਦੇ ਭਾਵੇਂ 3 ਦਿਨ ਲੱਗ ਜਾਂਦੇ 4 ਦਿਨ ਮੁੰਡੇ ਖੁੰਡੇ ਜਿਹੜੇ ਆਪਣੇ ਹਥਿਆਰ ਲੈ ਕੇ ਉਹ ਨਾਲ ਬਰਾਬਰ ਤੁਰੇ ਆਉਂਦੇ ਬਾਹਰ ਵਾਲੇ ਪਾਸੇ ਹਾਂ ਬਾਹਰ ਵਾਲੇ ਪਾਸੇ ਬਹੁਤ ਜਿਹੜੇ ਅੰਦਰੂ ਨੂੰ ਛਾਣੇ ਤੇ ਉਹ ਛਾਣੀਆਂ ਉਹ ਆਪਣੇ ਸੜਕ ਤੋਂ ਅੰਦਰ ਇਹ ਨੁਕਸਾਨ ਨਹੀਂ ਸੀ ਹੋਣਾ ਇੰਨਾ ਤੇ ਹਾਂ ਬਸ ਇਹ ਨੁਕਸਾਨ ਸਾਨੂੰ ਧੋਖੇ ਮਾਰ ਕੇ ਨੁਕਸਾਨ ਕਰਿਆ ਤੁਹਾਡਾ ਅੱਛਾ ਬਜ਼ੁਰਗੋ ਹੁਣ ਐਵੇਂ ਜਿਸ ਤਰ੍ਹਾਂ ਅੱਜ ਮੰਜੇ ਤੇ ਬੈਠੇ ਹੋ ਜੀ ਜੀ ਧਿਆਨ ਉਹ ਪਿੰਡ ਦੇ ਵਿੱਚ ਚਲ ਜਾਣਾ ਕੌਣ ਧਿਆਨ ਤੁਹਾਡਾ ਹਾਂ ਧਿਆਨ ਉਹ ਪਿੰਡ ਦੇ ਵਿੱਚ ਮੈਂ ਦਾਦਾ ਵੀ ਸਾਡੇ ਰਿਸ਼ਤੇਦਾਰ ਜਾ ਕੇ ਆਏ ਉਹਨੂੰ ਪੁੱਛਿਆ ਸੀ ਵੀ ਤੁਸੀਂ ਜਾ ਕੇ ਆਏ ਨਵਾਂ ਖੂਹ ਲਾਇਆ ਤਾ ਸੀ ਜੇਕਰ ਸਾਡਾ ਤੁਹਾਡਾ ਗੁਰਦੁਆਰਾ ਸਾਡੀ ਮਸਜਿਦ ਮਸਜਿਦ ਦੇ ਮੂਹਰੇ ਅਸੀਂ ਖੂਹ ਲਾਇਆ ਤਾ ਨਵਾਂ ਕਹਿੰਦਾ ਅਸੀਂ ਖੂਹ ਤੇ ਖੜਕਾ ਆਏ ਅੱਛਾ ਉਹ ਡੂੰਘਾ ਬੜਾ ਤਾ ਖੂਹ ਅੱਛਾ ਮੈਂ ਕਿਹਾ ਉਹ ਕਹਿੰਦਾ ਵੀ ਇੱਕੋ ਸਰਦਾਰ ਹੈ ਹੋਰ ਪਿੰਡ ਪੱਧਰਾ ਹੋਇਆ ਵਾ ਇੱਕੋ ਸਰਦਾਰ ਹੈ ਉਹਨੇ ਹਲਟ ਲਾਇਆ ਵਾ ਖੂਹ ਦੇ ਵਿੱਚ ਹਾਂ ਹਲਟ ਨਹੀਂ ਹੈ ਟਿੰਡਾ ਟਿੰਡਾ ਵਾਲਾ ਨਾਲ ਪੈਲੀਆਂ ਜਿਹੜੀਆਂ ਉਹ ਬੀਜਦਾ ਤਾ ਇੱਕੋ ਤਾਂ ਕਹਿੰਦਾ ਵੀ ਉੱਥੇ ਹੁਣ ਸੜਕ ਬਣ ਗਈ ਅੱਗੇ ਤਾਂ ਸੜਕ ਨਹੀਂ ਹੁਣ ਸੜਕ ਜਾਂਦੀ ਸਿੱਧੀ ਸੜਕ ਤੇ ਜਾਂਦੇ ਮੈਨੂੰ ਮੇਰੇ ਨਾਨਕਾ ਨੇ ਬੜੀ ਵਾਰ ਸੰਨਿਆਸ ਦਿੱਤਾ ਵੀ ਇੱਕ ਵਾਰ ਆ ਸਹੀ ਤੂੰ ਤੁਹਾਡੇ ਨਾਨਕੀ ਉੱਥੇ ਆ ਹਾਂਜੀ ਹੁਣ ਵੀ ਉੱਥੇ ਆ ਉੱਥੇ ਆ ਕਿੱਥੇ ਰਹਿੰਦੇ ਤੁਹਾਡੇ ਨਾਨਕੀ ਰਿਆਸਤੀ ਨਾਲਾਗੜ ਨਾਲਾਗੜ ਮਤਲਬ ਪਟਿਆਲਾ ਇੱਕ ਅੱਛਾ ਪਟਿਆਲਾ ਵੀ ਰਿਆਸਤੀ ਅੰਬਾਲੇ ਦਾ ਲਾਗ ਅੱਛਾ ਤੇ ਨਾਲਾਗੜ ਵੀ ਰਿਆਸਤੀ ਪਿੰਡ ਕਿਹੜਾ ਪਿੰਡ ਸਾੜਾ ਜਿਹੜਾ ਨਾਨਕੇ ਨਹੀਂ ਨਹੀਂ ਤੁਹਾਡੇ ਨਾਨਕੇ ਮਾਮਿਆਂ ਦਾ ਬਸੌਲਾ ਪਿੰਡ ਸੀ ਨਾਲਾਗੜ ਦਾ ਲਾਗ ਅੱਛਾ ਅੱਛਾ ਹਾਂ ਬਸੌਲਾ ਪਿੰਡ ਕਹਿੰਦੇ ਸੀ ਤੇ ਫਿਰ ਤੁਸੀਂ ਆਪਸ ਦੇ ਵਿੱਚ ਕਿੱਦਾਂ ਮਿਲਦੇ ਹੋ ਤੁਹਾਡੇ ਨਾਨਕੇ ਤੁਸੀਂ ਨਾਨਕਿਆਂ ਵਿੱਚੋਂ ਹੁਣ ਕੋਈ ਜਿਹੜਾ ਪਿੱਛੇ ਤੋਂ ਕੋਈ ਆਉਂਦਾ ਅਬਲਾ ਤਾਂ ਉਹ ਰਹੇ ਨਹੀਂ ਛਾਣੇ ਉਹ ਹੁਣ ਜਿਹੜਾ ਕੋਈ ਪਿੱਛੇ ਤਾਂ ਆਉਂਦਾ ਕੋਈ ਇੱਥੇ ਵੀਜ਼ਾ ਕਟਾ ਕੇ ਉਹਦੇ ਨਾਲ ਗੱਲਬਾਤ ਕਰ ਲੈਂਦੇ ਸਾਰੀ ਵੀ ਯਾਰ ਉਹ ਫਲਾਨੇ ਫਲਾਨੇ ਕਹਿੰਦਾ ਅਸੀਂ ਉੱਥੇ ਸਾਰੇ ਜਾ ਕੇ ਆਉਂਦੇ ਆਹ ਸਾਡਾ 5-6 ਦਿਨ ਰਹਿ 8-10 ਦਿਨ ਰਹਿ ਕੇ ਆਇਆ ਮੁੰਡਾ ਗਿਆ ਤਾਂ 2 ਵਾਰ ਜਾ ਕੇ ਆਇਆ ਤੁਹਾਡਾ ਦਿਲ ਕਰਦਾ ਜਾਣ ਦਿਲ ਤਾਂ ਬਥੇਰਾ ਕਰਦਾ ਮੈਂ ਕਹਿੰਦਾ ਵੀ ਹੁਣ ਪਹੁੰਚ ਜਾ ਛਾਲ ਮਾਰ ਕੇ ਛਾਲ ਮਾਰ ਕੇ ਯਾਰ ਚਾਹ ਨਹੀਂ ਬਣਾਈ ਚਾਹ ਵੀ ਆ ਜਾਂਦੀ ਗੱਲਾਂ ਕਰਦੇ ਆ ਨਾ ਚਾਹ ਵੀ ਆ ਜਾਂਦੀ ਅੱਛਾ ਤੇ ਐਵੇਂ ਧਿਆਨ ਚੇਤਾ ਤੁਹਾਡਾ ਐਵੇਂ ਬੈਠੇ ਆ ਉਹ ਪਿੰਡ ਦੀਆਂ ਗਲੀਆਂ 'ਚ ਦਿਮਾਗ ਪਹੁੰਚ ਜਾਂਦਾ ਬਿਲਕੁਲ ਉਹ ਹਰ ਗਲੀ ਦਾ ਹਰ ਘਰ ਦਾ ਪਤਾ ਮੈਨੂੰ ਹੁਣ ਤਾਂ ਉਂਝ ਮੇਰਾ ਮਤਲਬ ਗਰਾਹ ਫੇਰਦਾ ਨਾ ਪੱਧਰ ਦਾ ਇਹ ਪਤਾ ਤਾਂ ਵੀ ਇਹ ਫਲਾਨੇ ਦੇ ਘਰ ਹੈ ਇਹ ਫਲਾਨੇ ਦੇ ਘਰ ਹੈ ਇਹ ਫਲਾਨੇ ਦੇ ਘਰ ਹੈ ਗਲੀ ਨੂੰ ਜਾਂਦੇ ਨੇ ਇਹ ਫਲਾਨੇ ਦੇ ਘਰ ਹੈ ਉਹ ਸਾਰੇ ਚੇਤਾ ਚੇਤਾ ਵਾ ਸਾਰੇ ਚੇਤਾ ਪੋਰਾ ਪੋਰਾ ਅੱਛਾ ਅੱਛਾ ਐਵੇਂ ਹੀ ਧਿਆਨ ਜਿਹੜਾ ਹੈ ਉਹ ਜਦੋਂ ਹਮਲਾ ਹੋਇਆ ਸੀ ਪਿੰਡ ਦੇ ਤੁਸੀਂ ਪਹਾੜਾਂ ਤੇ ਬੈਠੇ ਸੀ ਪਹਾੜ ਤੇ ਬੈਠੇ ਤੇ ਸੀ ਦਿਮਾਗ ਉੱਥੇ ਰਾਤ ਦੇ ਟਾਈਮ ਪਹੁੰਚ ਜਾਂਦਾ ਉਹ ਸਾਰਾ ਕੁਝ ਦਿੰਦਾ ਸਾਰਾ ਅਸੀਂ ਜਿੰਨੇ ਵੀ ਮਸਲ ਉਹ ਪਹਾੜ ਦੇ ਆ ਅਸੀਂ ਕਹਿ ਕਰਦੇ ਸੀ ਨਾ ਵੀ ਉਹ ਨੌ ਰੱਖੇ ਵੇ ਸੀ ਪਹਾੜ ਦੇ ਅੱਛਾ ਵੀ ਇਹ ਛੋਟਾ ਖੋਖਰਾ ਅੱਛਾ ਇਹ ਵੱਡਾ ਖੋਖਰਾ ਇਹ ਝੀਲਾਂ ਵਾਲੀ ਹੈ ਇਹ ਕੰਦੂ ਵਾਲਾ ਅੱਛਾ ਹਾਂਜੀ ਇਹ ਡੋਰਾ ਵਾਲੀ ਹੈ ਆਹ ਮੇਰਾ ਮਤਲਬ ਇੱਧਰ ਹਿੰਦੂਆਂ ਦੇ ਤੇ ਇੱਕ ਹਿੰਦੂਆਂ ਦੀ ਗਲਤੀ ਹਿੰਦੂ ਗੁੱਜਰ ਦੇ ਗੁੱਜਰ ਸੀ ਗੁੱਜਰ ਹਿੰਦੂ ਗੁੱਜਰ ਉਹਨਾਂ ਦਾ ਸਿਰਫ ਗੋਤ ਰਲਦਾ ਤਾ ਅੱਛਾ ਗੁੱਜਰਾਂ ਨਾਲ ਅੱਛਾ ਉਹ ਤਾਰਾਪੁਰ ਦੇ ਦੇ ਤਾਰਾਪੁਰ ਦੇ ਉਹ ਬੱਕਰੀਆਂ ਛਾਣੀਆਂ ਚੀਤੇ ਨੇ ਇੱਕ ਖਾਧੀ ਹੋਊਗੀ 2 ਲੈ ਕੇ ਆਊਗਾ ਚੀਤੇ ਨੇ ਅੱਛਾ ਤੇ ਉਹ ਛਬੇਰ ਨੂੰ ਚੁਗਦੀ ਨੇ ਉਹਦੇ ਬੱਕਰੀਆਂ ਦੀਆਂ ਜੰਗਲ ਤੋਂ ਬਾਹਰ ਬਾੜਾ ਬਾਇਆ ਵਾ ਅੱਛਾ ਉਹਨਾਂ ਬੱਕਰੀਆਂ ਮਾ ਜਾ ਕੇ ਬੱਕਰੀਆਂ ਛਾੜੀਆਂ 150 ਹੀ ਰਲ ਗਈਆਂ ਅੱਛਾ ਉਹ ਫਿਰ 7 ਮੀਲ ਨੱਠਿਆ ਉੱਥੋਂ ਅੱਛਾ ਬਹੁਤ ਜਵਾਨ ਮੁੰਡਾ ਤਾ ਹਿੰਦੂ ਗੁੱਜਰ 7 ਮੀਲ ਨੱਠਿਆ ਫਿਰ ਸਾਡੇ ਕੋਲ ਕਰਾਲੀ ਕੰਪ ਪਹੁੰਚਿਆ ਅੱਛਾ ਫਿਰ ਸਾਨੂੰ ਉਹਨੇ ਸੰਨਿਆਸ ਦਿੱਤਾ ਵੀ 2 ਮੁੰਡੇ ਬਾਹਰ ਨੂੰ ਆਵੇ ਤਾਰ ਬੜੀ ਬੀਤੀ ਅੱਛਾ ਤਾਰ ਅਸੀਂ ਆਏ ਰੋਵੇ ਖੜਿਆ ਮੈਂ ਕਿਹਾ ਰੋਂਦਾ ਕਿਉਂ ਵਧਾ ਕਹਿੰਦਾ ਯਾਰ ਕਰਾਂ ਕੀ ਮੈਂ ਕਹਿੰਦਾ ਵੀ ਦੇਖ ਲੈ ਮੈਂ 5-5, 7-7 ਨਿੰਨੀ ਸਿੱਖਾਂ ਨੂੰ ਖੜਨ ਦਿੰਦਾ ਤਾ ਹੁਣ ਅੱਜ ਕੈਸਾ ਵਕਤ ਆਇਆ ਢਾਣਾ ਦੇ ਢਾਣ ਪਏ ਕਹਿੰਦਾ ਮਰੇ ਪਏ
ते बकरियां थोड़ियां आ गया मेरियां बकरियां मां मैं बकरियां आके 150 साडे इत्थे कोल लिया मां मैं कहा खांदे तुसी अंबां दे पत्ते तोड़ तोड़ के छक पका पका के खा रहे बकरियां का पौना मौजां ले बकरियां हुण अपने चार ते आए चले हाँ डंगर ने ते जेड़े मझां गया ते ढगे वह रस्ते पट दिते सी खोलते जिधर मर्जी जाओ जड़ा मर्जी अपनी जाना दी पैगी ना अपनी जाना दी पैगी अपनी जाना अपना कोई जीत नहीं मारिया गया हां अब मेरे जी सारे सही सलामत आ गए इथे जी 8-9 फौत हो गए इथे पाकिस्तान च आ गए किदा मेरा बीमार मई बस ओ हैजा बड़ा फैल गया सी ना नहीं हैजा भी नहीं फैलया अच्छा उम्र नाल एक मेरा प्यो था ओ बड़ी उम्र दा था अच्छा ओ भी फौत हो गया मां दी ओ भी उम्र दी बहुत ओ भी फौत हो गया फिर बड़ा ही बड़ा भरा था 95 साल की उम्र में फौत होया नहीं नहीं 47 दे विच जो वंड हुई है उदो तो कोई नहीं फौत होया ना ना उदो नहीं कोई जी मारिया गया हो या कैंपा नहीं उदो सारे अच्छी अमन मान आ गया साड़ा घर बिल्कुल ठीक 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 और कई पिंड 60 घर थे किसी की कोई कुड़ी बड़ी गई कोई छाणा बढ़िया गया कोई पिछे रह गई अच्छा हुण स्नेहा की है अपने पिंड वालों जी तुहाडी धरती है इंडिया च आहो उन्होंने की स्नेहा उन्होंने हूँ स्नेहा गया एक बंदे नाल गल की नैटो में गल करते थे अच्छा मुंडा साढ़े इतना दुध चाहता और नैट नाल गल करता था मुंडा तो सिखता अच्छा मैं क्या यार तू इस नाल गल करा मेरी अच्छा मैं उन्होंने पूछा भी यार तू कि जिले में उन्हें कहना मैं शहरपुर जिले में मैं क्या इतों का रहने वाला कि इधर तू गया तू कहना मैं इतों की रहने वाला हाँ मैं कहा रोपड़ तो इतने कितनी दूर है कहना रोपड़ 7-5 मील है अच्छा तो मैं कहा 7-7 मील की रोपड़ अच्छा तो मैं कहा जेड़ा ये दरिया है ये दरिया के उत्ते बेड़ी पैदी थी असीं उत्थे मुंडे नूं ब्याह के लिया थे अच्छा दरिया के उत्ते पार नूं बेड़ी शरब नूं पैदी थी बेड़ी पैदी छोटी जी अच्छा मैं कहा इतने हूँ बेड़ी का किस तरह मजा कहना चाचा हूँ बेड़ी नहीं इतने बहुत बड़ा पुल बनाता दो गड्डियां लंघ दियां दो गड्डियां आउंदियां हुण पुल बनाता हुण बेड़ी वाला कोई मसला नहीं हुण स्नेहा उन्हां नूं की है प्यार दा कोई सलाम दुआ ओ धरती नूं की स्नेहा नहीं उहनूं स्नेहा की नूं देना भी जिहड़ा कोई बंदे जाण वाले उह तां खतम हो गए धरती ते जाणदी तुहानूं हां धरती ते जाणदी धरती नूं तां इह कि भी असी जाके साड़ी एक मस्जिद खड़ी है अच्छा भी जे किते गए उत्थे जाके मत्था टेक लईए मत्था टेक हैं भी उत्थे जाके सीधा गल ही है मस्जिद पिछे मस्जिद थी मूहरे खूह था अच्छा हुण मुकदी गल दसो हाँ जी वेला किहड़ा चंगा सी ओह वाला वेला चंगा सी कि अज दा वेला चंगा नहीं जी ओह वेले दी क्या बात थी क्या बात थी उस वेले दे विच ना उत्थे दा इत्थे दा हुण मेरा मतलब आ मिलनी नहीं चाहदी कुट जिहदे 100 मर जाए ना ओह भी चाहदी कुट साड़ी मामा ने रात नूं उठना 1 बजे अच्छा 5-5 सिर मक्की पीनी 5-5 किलो अच्छा मक्की पी के ते फिर उन्होंने 2-2 चाटियां दुध दी रिड़कनियां अच्छा 2-2 चाटियां दुध दी रिड़क के इन्होंने कौले पार के मक्खन दे रख देने अच्छा फिर देसी सरों का साग और गर्म करना गर्म करके रख देने सानू भी भुख ला देनी तुसी फिर उन्होंने फिर रोटियां पकानियां मकई दियां फिर सानू चारे भरावां नूं बिठालना मामा ने भी मां पुत्र उठो 4 बज गए सब कुछ पिया रज रज के मक्खन खाना रज रज के लस्सी पीनी रोटी खानी रज रज के कम ते चल जाना पहाड़ ते पट्ठे बढ़ के लियाने मुड़क आन के फिर नी मक्खन पे हैं इतने मैनू डाक्टर एक साड़ा ही मुंडा ले गया डाक्टर टाउनशिप दिखाने वास्ते अच्छा कहना बीमार यार कुछ मेरे आया बीमारी राशन दी है अच्छा अच्छा मैं उन्हें डाक्टर ने बाहर बैठी नर्स वो पैसे इकट्ठे कर दिए 500-500 लिंदी थी मेरी बारी आई मैं भी अंदर चल गया मुंडा भी अंदर चल गया डाक्टर एक बैठे पता लिया क्या चीट गया जा डाक्टर मैनू कहता उत्थे बह जा मैं बह गया मेरे को आ गया उन्हें मेरे को कहते खड़ा हो मैं खड़ा हो गया उन्हें जब इतने लत फड़ी ना मेरी वह कहता उन्होंने मेरे मुंडे को कहना बल्लो बल्लो लत कहना एडिटी कहना लत और फिर पूछन लग गया मैनू पूछन लग गया मैनू कहना भी यार तुम करते की रहे मैं कहा जी हिंदुस्तान में असी अल्लाह ताला ने बड़ा दित्या वादा चलो दाने पके बनाना लाके घट बन खाण बहुत खाण दुध
ਸ਼ਾਮ ਨੂੰ ਜਿੰਨਾ ਖੇਲ ਕਾਉਣਾ ਚਾਟੀਆਂ ਦੁੱਧੀਆਂ ਪਈਆਂ ਦੁੱਧ ਪੀ ਕੇ ਰੱਜ ਕੇ ਪੈ ਜਾਓ ਸਵੇਰ ਨੂੰ ਰੋਟੀ ਪਕਾ ਲਾ ਤੇ ਫਿਰ ਇੱਥੇ ਬਾਅਦ 'ਚ ਮੇਰਾ ਇੱਕ ਇੱਕ ਰੋਟੀ ਨੂੰ ਤਰਸਦੇ ਰਹੇ ਐਸਾ ਵੇਲਾ ਵੀ ਆਇਆ ਐਸਾ ਵੇਲਾ ਤਾਂ ਹੁਣ ਦੱਸਦਾ ਮੈਂ ਤੁਹਾਨੂੰ ਉਰੇ ਮਜ਼ਦੂਰੀ ਵੀ ਬੜੀ ਕਰੀ ਹੈ ਦੁਕਾਨ ਵੀ 27 ਸਾਲ ਕਰੀ ਹੈ ਅੱਛਾ ਤੇ ਇੱਥੇ ਵਾਢੀਆਂ ਵੀ ਕਰੀਆਂ ਉਸ ਵੇਲਾ ਲਾਵੀਆਂ ਵੱਢ ਵੱਢ ਕੇ ਕਣਕਾਂ ਨਾਲ ਇੱਕ ਕਣਕ ਦੀ ਪੰਡ ਦੇਣੀ ਹੈ ਸਵੇਰ ਤੋਂ ਸ਼ਾਮ ਤੱਕ ਉਹ ਵੀ ਕਰੀ ਹੈ ਇੱਥੇ ਵਾਢੀਆਂ ਫਿਰ ਜ਼ਮੀਨਾਂ ਮਿਲੀਆਂ ਬੀਜਾਂ ਵੇਚਣ ਲੱਗ ਗਏ ਫਿਰ ਉਹ ਭਰਾ ਇੱਕ ਵੱਡਾ ਸੀ ਜਿਹੜਾ ਉਹ ਮੇਰਾ ਮਤਲਬ ਆਪਣੇ ਬਾਈ ਕਰਦਾ ਤਾ ਅਸੀਂ ਦੋ ਭਰਾ ਤਿੰਨ ਅਸੀਂ ਲਾਹੌਰ ਸਾਡੇ 4-5 ਨੌਕਰ ਅਤੇ ਲਾਹੌਰ ਕੰਮ ਕਰਦੇ 27 ਸਾਲ ਚਲੋ ਬਜ਼ੁਰਗੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਲਓ ਜੀ ਇਹ ਉਹ ਸਬੂਤ ਉਹ ਗਵਾਹ ਉਹ ਆਈ ਵਿਟਨੈਸ ਜਿਹਨਾਂ ਨੇ ਇਹ ਸਭ ਕੁਛ ਵੇਖਿਆ ਇੱਕ ਬਹੁਤ ਹੀ ਅੱਜ ਦੀ ਕਹਾਣੀ ਜਿਹੜੀ ਸੀ ਉਹ ਜਿਹੜੀ ਦੁੱਖ ਦੀ ਘਟਨਾ ਇਹਨਾਂ ਨੇ ਬਿਆਨ ਕੀਤੀ ਜੋ ਇਹਨਾਂ ਨਾਲ ਵਾਪਰਿਆ ਉਸ ਵੇਲੇ ਜੋ ਕੁਛ ਇਹਨਾਂ ਨੇ ਆਪਣੇ ਪਿੰਡੇ 'ਤੇ ਹੰਡਾਇਆ ਉਹ ਅਸੀਂ ਇਸ ਕੈਮਰੇ ਰਾਹੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਔਰ ਇਹ ਸਭ ਕੁਛ ਸਿਰਫ ਇਸ ਕਰਕੇ ਕਰ ਰਹੇ ਹਾਂ ਕਿ ਹੁਣ ਇਹਨਾਂ ਦੇ ਬਜ਼ੁਰਗ ਜਿਹੜੇ ਇਹਨਾਂ ਦਾ ਪਿੰਡ ਹੈਗਾ ਇੱਥੇ ਹੁਣ ਵੇਖ ਲਓ ਕਿ ਬੜੀ ਹੀ ਮੁਸ਼ਕਲ ਨਾਲ ਸਾਨੂੰ ਇੱਕ ਬਜ਼ੁਰਗ ਮਿਲਿਆ ਹੈ ਔਰ ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਬਜ਼ੁਰਗ ਰਹਿ ਚੁੱਕੇ ਰਹਿ ਚੁੱਕੇ ਹਾਂ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਹਰ ਇੱਕ ਪਿੰਡ ਦੇ ਨਾਲ ਇੱਕ ਇੱਕ ਜੀ ਦੇ ਰਾਹੀਂ ਕਿਉਂਕਿ ਇਹ ਆਈ ਵਿਟਨੈਸ ਨੇ ਗਵਾਹ ਨੇ ਇਹਨਾਂ ਨੇ ਦੱਸਿਆ ਕਿ ਪਤਨੀ ਹਜ਼ਾਰਾਂ ਸਾਲ ਤੋਂ ਉੱਥੇ ਬੈਠੇ ਸੀ ਪਰ ਇੱਕ ਵੰਡ ਨੇ ਸਾਡੇ ਵਿੱਚ ਇੱਕ ਇਹੋ ਜਿਹੀ ਲਕੀਰ ਖਿੱਚ ਦਿੱਤੀ ਹੈ ਉਹ ਲਕੀਰ ਨਾ ਸਿਰਫ ਦੋ ਮੁਲਕਾਂ ਦੀ ਹੈ ਬਲਕਿ ਉਹ ਮਜ਼ਹਬਾਂ ਦੇ ਵਿਚਕਾਰ ਵੀ ਲਕੀਰ ਹੈ ਔਰ ਉਸ ਲਕੀਰ ਨੇ ਸਾਨੂੰ ਪਤਾ ਨਹੀਂ ਕਿੰਨਾ ਕੁ ਮਜਬੂਰ ਕਰ ਦਿੱਤਾ ਹੈ ਕਿ ਅਸੀਂ ਇਹੋ ਜਿਹੇ ਬਜ਼ੁਰਗ ਜਿਹੜੇ ਨੇ ਉਹ ਅੱਜ ਵੀ ਆਪਣਾ ਪਿੰਡ ਆਪਣੀ ਧਰਤੀ ਆਪਣਾ ਦੇਸ਼ ਉਹ ਅੱਜ ਵੀ ਨਹੀਂ ਵੇਖ ਸਕਦੇ ਹਾਲਾਂਕਿ ਇਹਨਾਂ ਨੇ ਕਿਸੇ ਦਾ ਕੀ ਵਿਗਾੜ ਲੈਣਾ ਇਸ ਉਮਰ ਦੇ ਵਿੱਚ ਇਹਨਾਂ ਨੇ ਕੀ ਕੁਛ ਕਰ ਲੈਣਾ ਸੋ ਇਹਨਾਂ ਕਹਾਣੀਆਂ ਦੇ ਰਾਹੀਂ ਆਪਾਂ ਕੋਸ਼ਿਸ਼ ਕਰਦੀ ਹੈ ਕਿ ਜਿਹੜੇ ਰੈਲੀਵੈਂਟ ਅਥਾਰਟੀਜ਼ ਨੇ ਦੋਵਾਂ ਮੁਲਕਾਂ ਦੇ ਉਹਨਾਂ ਤੱਕ ਆਵਾਜ਼ ਪਹੁੰਚਾਈ ਦੀ ਹੈ ਕਿ ਘੱਟ ਤੋਂ ਘੱਟ ਇਹਨਾਂ ਬਜ਼ੁਰਗਾਂ ਲਈ ਜਿਹੜਾ ਹੈ ਉਹ ਥੋੜ੍ਹੀ ਜਿਹੀ ਨਰਮੀ ਹੋਣੀ ਚਾਹੀਦੀ ਹੈ ਇਹਨਾਂ ਦਾ ਵਾਸਤੇ ਕੋਈ ਵੀਜ਼ੇ ਦਾ ਪ੍ਰੋਸੈਸ ਜਿਹੜਾ ਹੈ ਉਹ ਬਹੁਤ ਹੀ ਜਿਹੜਾ ਹੈ ਉਹ ਉਹਦੇ 'ਚ ਆਸਾਨੀ ਹੋਣੀ ਚਾਹੀਦੀ ਹੈ ਤਾਂ ਕਰਕੇ ਇਹੋ ਜਿਹੇ ਜਿਹੜੇ ਕੁਛ ਲੋਕ ਰਹਿ ਗਏ ਨੇ ਉਹ ਨਾ ਸਿਰਫ ਪਿੰਡ ਵੇਖ ਸਕਣ ਬਲਕਿ ਪੰਜਾਬ ਦੇ ਵਿੱਚ ਜਿਹੜੀ ਪੁਰਾਣੀ ਸਾਂਝਾਂ ਨੇ ਉਹ ਦੁਬਾਰਾ ਇਹਨਾਂ ਬਜ਼ੁਰਗਾਂ ਰਾਹੀਂ ਬਹਾਲ ਹੋਣ ਇਹ ਬਾਰਡਰਾਂ ਇਹ ਲਕੀਰਾਂ ਬੇਸ਼ੱਕ ਰਹਿਣ ਲੇਕਿਨ ਇਹਨਾਂ 'ਚ ਦਰਵਾਜ਼ੇ ਖਿੜਕੀਆਂ ਆਉਣ ਜਾਣ ਦਾ ਰਸਤਾ ਜ਼ਰੂਰ ਹੋਣਾ ਚਾਹੀਦਾ ਸੋ ਇਸ ਤਰ੍ਹਾਂ ਦੀ ਆਪਣੀ ਕੋਸ਼ਿਸ਼ ਆਪਾਂ ਜਾਰੀ ਰੱਖਾਂਗੇ ਮਿਲਦੇ ਹਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਬਜ਼ੁਰਗ ਦੇ ਨਾਲ ਕਿਸੇ ਹੋਰ ਪਿੰਡ ਦੇ ਵਿੱਚ ਰੱਬ ਰੱਖਾ ਜੀ